मैं तुम दसदा मैं डैडी नया भी आप गड्डी लैनी है। डैडी कहते यार तू गड्डी चलाऊंगा किदा भी चलाऊगे भी लोग। मैं डैडी तू गड्डी लैके दे गड्डी मैं आप ही चला लू है ना। जो गड्डी च उतरता बंदा कहता भी आ की यार ये गड्डी चला मशीन को खड़ा बाइसेप वगैरह सारे बने से उसे मुंडा एक लावे मैं बई यार किदा लाई दी दसी वो मेरे हाल देख के हथन लगा कहता भाजी क्यों यार टिचना करता इन्नी सोहनी बॉडी है तेरी भी तू। मैं यार असी कदे लाया ही नहीं जिम देखिया नहीं कदे जिम। कई बार आए मेरे को भाजी बड़े वधिया तुरदे फिरदे पूरे फिट भाजी मैनू दे। मैं ना शीशे थले करके दिखा दिना आ पईआं फोड़ियां ते आ मेरीआं लत्तां मैं भी आजमा तेरे नाल है ना भी तू ये देख भी मैं तेरे नालों अद्धा आया मैं फिर भी अपनी मेहनत ना गड्डी लई आ अपनी मेहनत करके इत्थे तक आया है ना। मैनू है ना बंदा गड्डी रुकी उतर के मैनू पैसे फड़ाउण लग पिया 100 रुपया। मैं खेडदा सीगा उहनू लगा भी खरिया जोर सारे शरीर का लगता उस ऐसा कोई प्रॉब्लम भी आती होंगी ये यार कि आप मसल ट्रेन करते हैं तो ए बाकियों नालों औखा लगता। बाकियों नालों औखा तो लगता है जिदा हुण किसी ने खड़के ला लेना वो सैट वो बह के तो नहीं लगता। एक सप्लीमेंट एक स्टीरॉइड जोड़ा नुकसान है कि ड्रग है ये ड्रग चाहता है जो सप्लीमेंट आ सप्लीमेंट हों सही आ बट वो भी दो चीज़ा आ जाए एक कॉपी न्याणे हुण साडा विक्की आए मैनूं कहिंदा मैं जिम शुरू करना है ते कहिंदा भाई जिम शुरू करना पहिलां मैनूं समान ले दे। हाँ सारे यही होंगे मैं तुम दसदा मेरे को मुंडे जो जिम च आते हैं ना भाजी जिम लगना फीस कि हाँ। चलो फीस की गल हो गई इन हाँ। अच्छा भाजी भी मैं डब्बा केड़ा खा ना ये कहना प्रोटीन नहीं गिनर नहीं कुछ नहीं भाजी डब्बा लेना के लवाना है ना। हम कई इदा आते एक प्रोटीन का डब्बा लेके कह देंगे भाजी यार बॉडी नहीं बनी फिर लांबा देन भी आ जाते कई भाजी यार डब्बा लिया बॉडी नहीं बनी भाई जे एक डब्बे ना बॉडी बनती हो ना फिर तो सारे इतने बॉडी बिल्डर फन। मैं तुम्हें यह दसदा भी कोई भी काम हर एक बंदा कर सकता है। आपां नूं ये नहीं सोचना चाहिए सी यार भाई नहीं ये मेरे तो होना नहीं कदे भी ये नैगेटिव पॉइंट ना रखो कोई भी काम आ करो जरूर चाहे होवे ना होवे कोशिश तो करो। हाँ जी मित्रों सत श्री अकाल ते गलबात आए हैं मित्रों बैठे हैं भाई शहर फलौर है तो तकरीबन अज गलबात जी करन वाले आ ना गलबात होने वाली आ सिरा तो जदों दा चैनल शुरू किया साल 1.5 साल हो गया आ तो जो ताकि कृपा के नाल परमात्मा की कृपा ना थोड़ा जा नाम बन जाता चार लोग जानने लग जाते ना तो फिर ये फायदे भी बहुत ने नुकसान भी वाले होंगे ने कि फायदे तो यह ने कि भाई ताडे वर्गे वधिया वधिया बंदे रोज़ मिलते हैं तो कदी कदाई इदा के बंद फोन भी आते हैं भाई चंगे भले हाथ पैर चलते हैं रब ने दिते ने भाई किसी चीज़ की घाट नहीं शरीर पक्षों पर भी कहे भाई जी साढ़े घर आह प्रॉब्लम आ जा भाई मेरे घर च आह चीज़ आ मैनू पैसे की हैल्प दवाओ तो उदो आप दुख जहा लगता कि यार जो हाथ पैर चलते हूँ बंदा मेहनत क्यों नहीं करता पर जेडे बंदे ना बई अज मना लगे हैं तो बई देख के बहुत बंद मोटीवेशन मिलेगी तो एक बार लांबे लत्त जा के कि हाँ यार कि ऐ हो सकता तो कुछ भी हो सकता है तो इदा की गलबात कर अपने बई है बई माही इंटरव बड़ा लंबा हो गया तो बई सत श्रीकाल जी सत श्रीकाल बई जी तो अज आप शहर बैठे हैं बई फलौर है। हाँ जी तो ये जिम तुहाडा आ ये जिम अपना आ तो ये आप 2016 के इतने ओपनिंग की 16 च ओपनिंग करी सी आप करी सी तो पहला इस तो पहला 2014 के आप जिम चलाया फरौर बिच बाजार के मेन दे तो वो जिदा अपना रेंट ते सीगा सारा अच्छा। तो फिर तुहानू पता इन्ना स्ट्रगल इन्नी मेहनत भी करनी सारा रेंट निकल जांदा सी ਤਾਂ ਕਰਕੇ ਫਿਰ ਉਸ ਤੋਂ ਬਾਅਦ ਆਪਣੀ ਜਗ੍ਹਾ ਲਈ ਬਿਲਡਿੰਗ ਪਾਈ ਤੇ ਉਸ ਤੋਂ ਬਾਅਦ ਹੌਲੀ ਹੌਲੀ ਚਲੋ ਰੱਬ ਦੀ ਮਿਹਰ ਨਾਲ ਇੱਥੇ ਤੱਕ ਆ ਗਏ ਆਪ ਸਾਰਾ ਕੁਝ ਆਪ ਕੀਤਾ ਸਾਰਾ ਕੁਝ ਆਪ ਕਰ ਲਿਆ ਤਾਂ ਪਰ ਜਦੋਂ ਪੈਰਾਂ ਤੇ ਖੜੇ ਦੀ ਗੱਲ ਕਰਦੇ ਆਪਾਂ ਇਹ ਵੀ ਦੱਸ ਦਈਏ ਕਿ ਆਪਾਂ ਨੂੰ ਪ੍ਰੋਬਲਮ ਇਹ ਆ ਕਿ ਪੈਰਾਂ ਤੇ ਅਸੀਂ ਆਪ ਤੁਸੀਂ ਆਪ ਖੜੇ ਨਹੀਂ ਹੋ ਸਕਦੇ ਨਹੀਂ ਆਪ ਨਹੀਂ ਮੈਂ ਸਟਿੱਕ ਨਾਲ ਤੁਰਦਾ ਆ ਆਹ ਵੀ ਆਪ ਨਹੀਂ ਖੜਾ ਹੋ ਹੁੰਦਾ ਆਪ ਨਹੀਂ ਤੁਰਦਾ ਵੈਸੇ ਹੈ ਕੀ ਆ
ਇਹ ਪ੍ਰੋਬਲਮ ਮੈਨੂੰ ਪੋਲੀਓ ਆ ਲਾਈਕ ਜਿੱਦਾਂ ਪੋਲੀਓ 2090 ਚ 1990 ਚ 99-90 ਚ ਆਈ ਸੀ ਇਹ ਪ੍ਰੋਬਲਮ ਬਿਮਾਰੀ ਵੈਸੇ ਇਹਨੂੰ ਪ੍ਰੋਬਲਮ ਕਹਿ ਸਕਦੇ ਆ ਪ੍ਰੋਬਲਮ ਮੈਂ ਤਾਂ ਨਹੀਂ ਮੰਨਦਾ ਨਹੀਂ ਮੰਨਦੇ ਨਹੀਂ ਮੈਂ ਤਾਂ ਨਹੀਂ ਮੰਨਦਾ ਚਲੋ ਜੋ ਰੱਬ ਨੇ ਉਹ ਕਰਨਾ ਸੀ ਉਹ ਤਾਂ ਕਰਤਾ ਹੈਨਾ ਆਪਾਂ ਤਾਂ ਫਿਰ ਜੋ ਹੋਣਾ ਸੀ ਉਹ ਹੋ ਗਿਆ ਉਹਨੂੰ ਛੱਡ ਕੇ ਆਪਾਂ ਤਾਂ ਅੱਗੇ ਵਧੇ ਹਾਂ ਅੱਗੇ ਦੇਖਿਆ ਪਿੱਛੇ ਨੂੰ ਆਪਾਂ ਕਦੇ ਦੇਖਿਆ ਹੀ ਨਹੀਂ ਤੇ ਜਦੋਂ ਯਾਰ ਆਪਣੇ ਵਰਗੇ ਜਦੋਂ ਆਪਾਂ ਛੋਟੇ ਹੁੰਦੇ ਆਪਣੇ ਵਰਗੇ ਹੋਰਾਂ ਬੰਦਿਆਂ ਨੂੰ ਦੇਖਦੇ ਆ ਹਨਾ ਤਕਰੀਬਨ ਤੁਸੀਂ ਵੀ ਦੇਖਿਆ ਹੋਊਗਾ ਮੈਂ ਵੀ ਬਹੁਤ ਜਾਣਿਆਂ ਨੂੰ ਦੇਖਿਆ ਕਿ ਲੋਕ ਇਸ ਚੀਜ਼ ਦਾ ਕਹਿੰਦੇ ਜਿਹਨੂੰ ਮਜਬੂਰੀ ਸਮਝ ਲੈਂਦੇ ਆਪਦਾ ਫਾਇਦਾ ਚੱਕਦੇ ਆ ਫਾਇਦਾ ਇੱਕ ਨੇ ਨਹੀਂ ਅੱਜ ਤੱਕ ਮੈਂ 32 ਸਾਲ ਦਾ ਹੋ ਗਿਆ ਅੱਜ ਤੱਕ ਇਸ ਚੀਜ਼ ਦਾ ਫਾਇਦਾ ਬਹੁਤ ਜਣਿਆਂ ਨੇ ਚੱਕਿਆ ਬਹੁਤ ਕਿਵੇਂ ਕਿਵੇਂ ਹੁਣ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਹਨਾ ਕੋਈ ਵੀ ਚੀਜ਼ ਆ ਹੁਣ ਮੈਂ ਇਕੱਲਾ ਲੈ ਕੇ ਨਹੀਂ ਆ ਸਕਦਾ ਸੀਗਾ ਕਿਸੇ ਨੂੰ ਨਾਲ ਲੈ ਕੇ ਜਾਣਾ ਜਿਵੇਂ ਕਿਸੇ ਆਪਣੇ ਫਰੈਂਡ ਨੂੰ ਲੈ ਕੇ ਜਾਣਾ ਨਾਲ ਵੀ ਆ ਜਾ ਆਪਾਂ ਮਾੜਾ ਜਿਹਾ ਫਲੋਰ ਨੂੰ ਜਾਣਾ ਸ਼ਹਿਰ ਨੂੰ ਜਾਣਾ ਉਹਨਾਂ ਨੂੰ ਹੀ ਨਾਲ ਦਿਆਂ ਨੇ ਹੋਰ ਪਿੰਡ ਵਾਲਿਆਂ ਨੇ ਲੋਕਾਂ ਨੇ ਕਹਿਣਾ ਉਹ ਤੁਸੀਂ ਉਹਦੇ ਡਰਾਈਵਰ ਡਰਾਈਵਰ ਚੱਲੇ ਉਹਨਾਂ ਨੂੰ ਡੀਮੋਟਿਵ ਕਰਨਾ ਵੀ ਇਹਦੇ ਕੋਲੋਂ ਹਟ ਜਾਣਾ ਜਦੋਂ ਛੋਟੇ ਹੁੰਦੇ ਛੋਟੇ ਜਦੋਂ ਛੋਟਾ ਵੀ ਜਾਣੀ ਕਿ ਹੋ ਗਿਆ ਸੀ ਮੈਂ ਪਲੱਸ 2 ਚ ਸੀਗਾ ਉਦੋਂ ਵੀ ਉਸ ਤੋਂ ਬਾਅਦ ਜਿੱਦਾਂ ਪਿੰਡ ਦੇ ਫਰੈਂਡ ਬਣ ਜਾਂਦੇ ਆ ਉਹਨਾਂ ਨੂੰ ਜਿੱਦਾਂ ਮੈਂ ਕਹਿਣਾ ਵੀ ਆ ਜਾਓ ਆਪਾਂ ਯਾਰ ਮਾੜਾ ਸ਼ਹਿਰ ਜਾਣਾ ਬਾਈਕ ਮੇਰੇ ਡੈਡੀ ਦੀ ਆ ਉਹ ਤੁਸੀਂ ਚਲਾਉਣੀ ਮੇਰੇ ਨਾਲ ਚਲਾਉਣੀ ਆ ਬਸ ਹਾਂ ਤੇ ਜਿੱਦਾਂ ਲੱਗਦੀ ਵਾਲੇ ਨੇ ਪਿੰਡ ਵਾਲਿਆਂ ਨੇ ਨਾਲ ਦਿਆਂ ਨੇ ਕਰਨਾ ਉਹ ਤੁਸੀਂ ਡਰਾਈਵਰ ਵਾ ਉਹਦੇ ਉਹਨਾਂ ਨੂੰ ਜਾਣੀ ਕਿ ਕਹਿਣਾ ਵੀ ਨਾ ਹੀ ਜਾਣ ਇਹ ਵੀ ਨਾ ਜਾਣ ਇਹ ਚੀਜ਼ਾਂ ਮੈਂ ਬਹੁਤ ਦੇਖੀਆਂ ਆ ਹੁਣ ਉਸ ਤੋਂ ਬਾਅਦ ਮੈਂ ਹੁਣ ਆਪਣੀ ਗੱਡੀ ਲੈ ਲਈ ਆ ਆਪਣੇ ਪੈਰਾਂ ਤੇ ਆਪ ਹੋਇਆ ਆਪ ਗੱਡੀ ਚਲਾਉਂਦਾ ਮੈਂ ਆਪ ਡਰਾਈਵ ਕਰਦਾ ਕਿ ਯਾਰ ਜਦੋਂ ਨਾ ਬੰਦਾ 4 ਦਿਨ ਜਿੰਮ ਜਾਂਦਾ ਨਾ ਬਾਈ ਕਿ ਬੰਦੇ ਦਾ ਜਦੋਂ ਮਾੜਾ ਜਿਹਾ ਸਰੀਰ ਦੁਖਣ ਲੱਗ ਜਾਂਦਾ ਭਾਵੇਂ 3 ਦਿਨ 3 ਮਹੀਨੇ ਦੀ ਫੀਸ ਦਿੱਤੀ ਹੋਵੇ ਬੰਦਾ ਕਹਿੰਦਾ ਯਾਰ ਛੱਡ ਕੇ ਜਾਣਾ ਹਨਾ ਕਿ ਪਰ ਆਪ ਦਾ ਜੀ ਕਦੋਂ ਕਰਨ ਲੱਗ ਗਿਆ ਕਿ ਯਾਰ ਜੱਟਾ ਜਿੰਮ ਚੱਲ ਗਈ ਜਿੰਮ ਦਾ ਤਾਂ ਇੱਦਾਂ ਆ ਵੀ ਮੈਂ ਬਚਪਨ 'ਚ ਹੀ ਹੋ ਗਿਆ ਸੀ ਸਟਾਰਟ ਕਾਹਤੋਂ ਮੇਰੇ ਬ੍ਰਦਰ ਹੁੰਦੇ ਸੀਗੇ ਅਤੇ ਮੇਰੇ ਇੱਕ ਚਾਚਾ ਜੀ ਹੁੰਦੇ ਸੀਗੇ ਉਹ ਇਸ ਟਾਈਮ UK ਆ ਅਤੇ ਉਹ ਲਾਉਂਦੇ ਹੁੰਦੇ ਸੀਗੇ ਉਹਨਾਂ ਦੇ ਡੰਬਲ ਪਏ ਹੁੰਦੇ ਸੀ ਉਹ ਆਪ ਤਾਂ UK ਚਲੇ ਗਏ ਉਹਨਾਂ ਦੇ ਛੋਟੇ ਛੋਟੇ ਡੰਬਲ ਪਏ ਹੁੰਦੇ ਸੀ ਅਤੇ ਮੈਂ ਉਹ ਬੈਠੇ ਨੇ ਆਪਣੀ ਹਵੇਲੀ 'ਚ ਲਾਈ ਜਾਣੇ ਦੇਖੀ ਜਾਣਾ ਉਹਦੇ ਨਾਲ 2 ਕੇ ਸੈੱਟ ਲੱਗਦੇ ਹੁੰਦੇ ਸੀਗੇ ਅਤੇ ਹੌਲੀ ਹੌਲੀ ਲਾਉਂਦੇ ਲਾਉਂਦੇ ਮੈਨੂੰ ਜਿੱਦਾਂ ਇੱਕ ਨਸ਼ਾ ਜਿਹਾ ਹੀ ਹੋ ਗਿਆ ਜਿੰਮ ਦਾ ਵੀ ਲਾਉਣਾ ਹੀ ਲਾਉਣਾ ਅੱਛਾ ਤੁਹਾਨੂੰ ਮੈਂ ਗੱਲ ਦੱਸਦਾ ਮੈਂ ਮੁੰਡੇ ਨੂੰ ਕਿਹਾ ਵੀ ਆਪਾਂ ਜਿੰਮ ਜਾਇਆ ਕਰਨਾ ਉਹ ਕਹਿੰਦੇ ਚਲੋ ਠੀਕ ਆ ਆਪਾਂ ਸ਼ਾਮ ਨੂੰ ਜਾਇਆ ਕਰਾਂਗੇ ਮੈਂ ਕਿਹਾ ਦੇਖਣਾ ਵੀ ਜਿੰਮ ਜਾ ਕੇ ਵੀ ਹੁੰਦਾ ਕੀ ਆ ਜਿੰਮ ਦੇ ਵਿੱਚ ਹੈ ਨਾ ਅੱਛਾ ਮੈਂ ਦੂਸਰਾ ਕਰਨ ਲੱਗ ਪਿਆ ਮੈਂ ਕਿਹਾ ਵੀ ਦੇਖਣਾ ਹੈ ਨਾ ਜਿੰਮ ਹੁੰਦਾ ਕੀ ਅਤੇ ਬੋਡੀ ਬੁੜੀ ਆਪਾਂ ਐਵੇਂ ਕਹੀਏ ਪਿੰਡ ਜਿੰਮ 'ਚ ਜਾਣੀ ਕਿ ਵਧੀਆ ਸੋਹਣੀ ਬਣ ਗਈ ਸੀ ਘਰੇ ਲਾ ਲਾ ਕੇ ਉੱਥੇ ਉਹ ਪਤਾ ਨਹੀਂ ਸੀ ਨਾ ਕਿ ਖਾਧਾ ਸੀ ਨਹੀਂ ਸਮਾਨ ਸਮੂਨ ਦਾ ਮੈਂ ਦੱਸਦਾ ਤੁਹਾਨੂੰ ਇਹੀ ਸਮਾਨ ਸਮੂਨ ਦਾ ਆਪਾਂ ਖਾਧਾ ਹੀ ਨਹੀਂ ਮੈਂ ਤੁਹਾਨੂੰ ਦੱਸਦਾ ਮੈਂ ਕਿਹਾ ਵੀ ਆਪਾਂ ਇੱਦਾਂ ਕਰਨੀ ਆ ਵੀ ਜਿੰਮ ਜਾ ਕੇ ਦੇਖਣਾ ਮੈਂ ਜਿੰਮ ਗਿਆ ਉੱਥੇ ਮਸ਼ੀਨ ਕੋ ਖੜਾ ਬਾਈਸੈਪ ਵਗੈਰਾ ਸਾਰੇ ਬਣੇ ਸੀਗੇ ਉੱਥੇ ਮੁੰਡਾ ਇੱਕ ਲਾਵੇ ਮੈਂ ਕਿਹਾ ਬਾਈ ਯਾਰ ਕਿੱਦਾਂ ਲਾਈ ਦੀ ਦੱਸੀ ਉਹ ਮੇਰੇ ਵੱਲ ਦੇਖ ਕੇ ਹੱਸਣ ਲੱਗਾ ਕਹਿੰਦਾ ਭਾਅ ਜੀ ਕਿਉਂ ਯਾਰ ਟਿੱਚਰਾਂ ਕਰਦਾ ਵੀ ਇੰਨੀ ਸੋਹਣੀ ਬੋਡੀ ਆ ਤੇਰੀ ਵੀ ਤੂੰ ਮੈਂ ਕਿਹਾ ਯਾਰ ਅਸੀਂ ਕਦੇ ਲਾਇਆ ਹੀ ਨਹੀਂ ਜਿੰਮ ਦੇਖਿਆ ਨਹੀਂ ਕਦੇ ਜਿੰਮ ਅੱਛਾ ਘਰੇ ਮਸ਼ੀਨ ਮਸ਼ੂਨ ਘਰੇ ਮਸ਼ੀਨ ਨਹੀਂ ਸੀ ਸਿੰਪਲ ਡੰਬਲ ਸੀ ਬੈਂਚ ਦੇ ਉੱਤੇ ਉਹ ਬੈਂਚ ਸੀਗਾ ਜਿਹੜਾ ਹੁੰਦਾ ਹੀ ਘਰੇ ਉਹ ਵੀ ਮੈਂ ਕਿਹਾ ਯਾਰ ਸਾਨੂੰ ਦੱਸਤਾ ਸੀ ਕਿੱਦਾਂ ਲੱਗਣੀ ਹੈ ਨਾ ਉਹ ਹੱਸੇ ਅਤੇ ਉਸ ਤੋਂ ਬਾਅਦ ਚਲੋ ਅਸੀਂ ਲਾਉਣ ਲੱਗ ਪਏ ਉਸ ਤੋਂ ਬਾਅਦ ਇੱਕ ਮੁੰਡਾ ਮੈਨੂੰ ਸਵੇਰ ਨੂੰ ਟੱਕਰਿਆ ਕਹਿੰਦਾ ਵੀ ਭਾਅ ਜੀ ਅਸੀਂ ਜਿੰਮ ਲੱਗੇ ਹਾਂ ਫਲੋਰ ਅੱਛਾ ਇੱਧਰ ਅਸੀਂ ਨਗਰ ਜਾਂਦੇ ਹੁੰਦੇ ਸ਼ਾਮ ਨੂੰ ਉਹ ਕਹਿੰਦਾ ਉੱਥੇ ਲੱਗੇ ਮੈਨੂੰ ਇੰਨਾ ਨਸ਼ਾ ਮੈਂ ਕਿਹੜਾ ਜਾ ਸਕਦਾ ਸੀ ਕਿਸੇ ਨਾਲ ਤੁਰ ਕੇ ਹਨਾ ਆਪ ਤਾਂ ਮੈਂ ਜਾ ਨਹੀਂ ਸਕਦਾ ਸੀ ਮੈਂ ਕਿਹਾ ਯਾਰ ਲੈ ਗੱਲ ਬਣ ਗਈ ਵੀ ਸਵੇਰ ਨੂੰ ਮੈਂ ਇਹਨਾਂ ਨਾਲ ਚੱਲ ਜਾ ਕਰਨਾ ਸ਼ਾਮ ਨੂੰ ਮੈਂ ਇਹਨਾਂ ਨਾਲ ਚੱਲ ਜਾ ਕਰਨਾ ਜਿੰਮ ਦੋ ਟਾਈਮ ਲਾਉਣਾ ਦੋ ਟਾਈਮ ਲਾਉਣ ਲੱਗ ਪਿਆ ਸੀ ਮੈਨੂੰ ਜਾਣੀ ਕਿ ਨਸ਼ਾ ਇੰਨਾ ਸੀ ਮੈਂ ਕਿਹਾ ਮੌਕਾ ਹੀ ਆ ਮੇਰੇ ਕੋਲ ਜੇ ਇਹ ਹਟ ਗਿਆ ਤਾਂ ਮੇਰਾ ਜਿੰਮ ਛੁੱਟ ਜਾਣਾ ਹਨਾ ਵੀ ਮੇਰੇ ਕੋਲ ਲਾਲਚ ਹੀ ਆ ਵੀ ਫਟਾਫਟ ਉਦੋਂ ਡਿਪੈਂਡੈਂਟ ਸੀਗੇ ਹਾਂ ਡਿਪੈਂਡੈਂਟ ਸੀਗੇ ਮੈਨੂੰ ਇਹੀ ਸੀਗਾ ਵੀ ਇਹ ਵੀ ਜਾ ਰਿਹਾ ਇਧਰੋਂ ਵੀ ਫਾਇਦਾ ਲੈ ਲਓ ਉਹ ਜਾ ਰਿਹਾ ਉਧਰੋਂ ਵੀ ਫਾਇਦਾ ਲੈ ਲਓ ਇਹ ਚੀਜ਼ਾਂ ਮੈਂ ਕੀਤੀਆਂ ਉਸ ਟਾਈਮ ਇੱਦਾਂ ਮੈਂ ਜਿੰਮ ਲਾਉਂਦਾ ਰਿਹਾ ਬਹੁਤ ਜਾਣੀ ਕਿ ਹੋਇਆ ਫਿਰ ਮਿੱਤਰ ਆ ਮੇਰਾ ਇੱਕ ਗਗਨ ਬਾਸੀ ਉਹ ਅੱਜ ਕੱਲ੍ਹ ਪਰਸੋਂ ਅਮਰੀਕਾ ਗਿਆ ਆ ਅੱਛਾ ਅਤੇ ਉਹਨਾਂ ਦਾ ਹੈ ਨਾ ਜਿੱਦਾਂ ਅਸੀਂ ਦੋਨਾਂ ਨੇ ਤੇਲ ਪਾਉਣਾ ਉਹਨੇ ਉਹਦੇ ਕੋਲ ਮੋਟਰਸਾਈਕਲ ਹੁੰਦਾ ਸੀ ਮੈਂ ਕਹਿੰਦਾ ਆ ਜਾ ਮੇਰੇ ਕੋਲ 50 ਰੁਪਏ ਆ ਉਹਨੇ ਕਹਿਣਾ ਮੇਰੇ ਕੋਲ ਵੀ 50 ਦਾ ਤੇਲ ਪਾ ਕੇ ਅਸੀਂ ਜਿੰਮ ਜਾਣਾ ਉਹਨੇ ਮੈਨੂੰ ਘਰੋਂ ਲੈਣ ਆਉਣਾ ਅੱਛਾ ਜਿੰਮ ਲਾ ਕੇ ਛੱਡ ਕੇ ਫਿਰ ਘਰੇ ਛੱਡ ਕੇ ਜਾਣਾ ਜਾਣੀ ਕਿ ਇੱਦਾਂ ਅਸੀਂ ਜਾਂਦੇ ਰਹੇ ਹਾਂ ਕਿ ਬੰਦੇ ਨਾਲ ਖੜਦੇ ਸੀ ਬੰਦੇ ਖੜਦੇ ਵੀ ਸੀ ਇਹ ਨਹੀਂ ਮੈਂ ਕਹਿੰਦਾ ਬੰਦੇ ਜਿੰਨੇ ਮੈਂ ਕਹਿੰਦਾ ਮੇਰੇ ਨਾਲ ਖੜੇ ਆ ਖੜੇ ਵੀ ਬਹੁਤ ਆ ਤੇ ਟੌਂਟ ਮਾਰਨ ਵਾਲੇ ਕਿਹੜੇ ਹੁੰਦੇ ਟੌਂਟ ਮਾਰਨ ਵਾਲੇ ਜਿਹੜੇ ਕੁਝ ਕਰ ਨਹੀਂ ਸਕਦੇ ਉਹ ਜਿਹੜੇ ਟੌਂਟ ਮਾਰਦੇ ਸੀ ਨਾ ਉਹ ਅੱਜ ਵੀ ਉੱਥੇ ਬੈਠੇ ਆ ਟੌਂਟ ਵੱਜਦੇ ਕਿਸ ਤਰ੍ਹਾਂ ਦੇ ਆ ਉਹੀ ਮੋੜਾਂ ਤੇ ਬਹਿ ਕੇ ਬਈ ਇਹ ਬਈ ਉਹੀ ਟੌਂਟ ਤੁਸੀਂ ਦੇਖ ਹੀ ਲਓ ਵੀ ਇਹ ਜਿਹੜਾ ਬੰਦਾ ਅੱਗੇ ਜਾ ਰਿਹਾ ਆ ਜਿੱਦਾਂ ਅੱਗੇ ਜਾ ਅੱਗੇ ਵੱਧ ਰਿਹਾ ਉਹਨੂੰ ਬਸ ਕਿਸੇ ਨਾ ਕਿਸੇ ਤਰ੍ਹਾਂ ਖਿੱਚਣਾ ਥੱਲੇ ਹੈਨਾ ਤੇ ਫੜਦੇ ਨੇ ਆ ਲੱਤਾਂ ਫੜਦੇ ਆ ਜਿੱਦਾਂ ਤੁਸੀਂ ਕਹ ਲਓ ਲੱਤਾਂ ਫੜਦੇ ਪਿੰਡ ਵਾਲੇ ਬੰਦਾ ਇਹ ਕੁਛ ਕਰਦਾ ਗਾ ਤੇ ਕਰਦਾ ਗਾ ਤੇ ਜੇ ਇਹਦੇ ਕੋਲ ਕੋਈ ਜਾਂਦਾ ਤੇ ਉਹਨੂੰ ਠਾਓ ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਉਹਦੇ ਨਾਲ ਤੋੜੋ ਵੀ ਜੇ ਇਹਦਾ ਮਿੱਤਰ ਬਣ ਗਿਆ ਇਹਦੇ ਨਾਲ ਹਰ ਟਾਈਮ ਖੜ
ਲਾਈਵ ਦੇ ਵਿੱਚ ਤੁਹਾਨੂੰ ਵੀ ਇਦਾਂ ਦੇ ਬਹੁਤ ਮਿਲੇ ਹੋਣੇ ਜਿਹੜੇ ਵੀ ਆਪਾਂ ਨੂੰ ਥੱਲੇ ਸੈੱਟ ਦੇ ਹੈ ਨਾ ਵੀ ਅੱਗੇ ਦੇ ਅੱਗੇ ਹੈ ਨਾ ਤੁਸੀਂ ਦੇਖ ਹੀ ਲੈਣਾ ਹੈ ਨਾ ਅੱਗੇ ਦੀ ਅੱਗੇ ਜਿਹੜਾ ਆਪਾਂ ਉੱਪਰ ਦੀ ਉੱਪਰ ਸਟੈਪ ਚੜ੍ਹਦੇ ਹਾਂ ਉਹ ਥੱਲੇ ਕਿਸ ਹਿਸਾਬ ਨਾਲ ਸੈੱਟਦੇ ਹਾਂ ਅਤੇ ਔਖ ਕਿਹੜੀ ਆਉਂਦੀ ਹੈ ਜਦੋਂ ਆਪਾਂ ਨੂੰ ਲੱਗਦਾ ਕਿ ਯਾਰ ਮੈਨੂੰ ਪੋਲੀਓ ਆ ਅਤੇ ਔਖ ਕਿਹੜੀ ਕਿਹੜੀ ਆਉਂਦੀ ਆ ਰੋਜ਼ਾਨਾ ਕਿ ਯਾਰ ਆਹ ਬੰਦੇ ਆਹ ਕੰਮ ਕਰ ਸਕਦੇ ਨੇ ਮੈਂ ਨਹੀਂ ਕਰ ਸਕਦਾ ਸੀਗਾ ਨਹੀਂ ਮੈਂ ਇੱਦਾਂ ਦਾ ਕਦੇ ਸੱਚੀ ਗੱਲ ਮੈਂ ਕਦੇ ਨਹੀਂ ਸੋਚਿਆ ਵੀ ਮੈਂ ਕੋਈ ਕੰਮ ਇਹ ਚੀਜ਼ ਆ ਜਿਹੜੀ ਮੈਂ ਕਰ ਹੀ ਨਹੀਂ ਸਕਦਾ ਇੱਦਾਂ ਬਾਈ ਜਦੋਂ ਗੱਡੀ 'ਚ ਬੈਠੇ ਹੁੰਦੇ ਆ ਹਨਾ ਆਪਾਂ ਲੁਧਿਆਣੇ ਜਾਂਦੇ ਕਿਸੇ ਵੀ ਜਿੱਥੇ ਜਿੱਥੇ ਜਿਹੜੇ ਸ਼ਹਿਰ 'ਚ ਲਾਈਟਾਂ ਵਾਲਾ ਸਿਸਟਮ ਆ ਹਨਾ ਰੈੱਡ ਲਾਈਟ 'ਤੇ ਬੰਦਾ ਖੜਦਾ ਉੱਥੇ ਦੇਖਦਾ ਕਿ ਚੰਗੇ ਭਲੇ ਹੱਥ ਪੈਰ ਚੱਲਦੇ ਬੰਦਾ ਐਂ ਖੜਕਾ ਕੇ ਕਹਿੰਦਾ ਕੁਛ ਦੇ ਮੈਂ ਉਹ ਨਹੀਂ ਮੇਰੇ ਕੋਲ ਇੱਦਾਂ ਕਈ ਵਾਰ ਆਇਆ ਮੇਰੇ ਕੋਲ ਵੀ ਭਾਜੀ ਬੜੇ ਵਧੀਆ ਤੁਰਦੇ ਫਿਰਦੇ ਪੂਰੇ ਫਿੱਟ ਭਾਜੀ ਮੈਨੂੰ ਦੇ ਮੈਂ ਨਾ ਸ਼ੀਸ਼ਾ ਥੱਲੇ ਕਰਕੇ ਦਿਖਾਉਂਦਾ ਆਹ ਪਈਆਂ ਫੋੜੀਆਂ ਤੇ ਆਹ ਮੇਰੀਆਂ ਲੱਤਾਂ ਮੈਂ ਵੀ ਅੱਜ ਮੈਂ ਤੇਰੇ ਨਾਲ ਹਨਾ ਵੀ ਤੂੰ ਇਹ ਦੇਖ ਵੀ ਮੈਂ ਤੇਰੇ ਨਾਲ ਉਹ ਅੱਧਾ ਆਇਆ ਮੈਂ ਫਿਰ ਵੀ ਆਪਣੀ ਮਿਹਨਤ ਨਾਲ ਗੱਡੀ ਲਈ ਆ ਆਪਣੀ ਮਿਹਨਤ ਕਰਕੇ ਇੱਥੇ ਤੱਕ ਆਇਆ ਹਨਾ ਚੱਲ ਮੈਂ ਤੈਨੂੰ ਦੇ ਵੀ ਸਕਦਾ ਇੰਨੇ ਜੋਗਾ ਵੀ ਰੱਬ ਨੇ ਚਲੋ ਕੀਤਾ ਮੈਂ ਤੈਨੂੰ ਵੀ ਦੇ ਸਕਦਾ ਪਰ ਤੈਨੂੰ ਮੈਂ ਦਵਾਂ ਕਿਉਂ ਜਦ ਮੈਂ ਅੱਧਾ ਹੋ ਕੇ ਠੀਕ ਨੇ ਅੱਧਾ ਹੋ ਕੇ ਇੱਥੇ ਤੱਕ ਪਹੁੰਚ ਗਿਆ ਯਾਰ ਤੂੰ ਤਾਂ ਮੇਰੇ ਤੋਂ ਵੀ ਉੱਤੇ ਜਾ ਸਕਦਾ ਹਨਾ ਇੱਕ ਮਾਈਂਡ ਆ ਤੁਸੀਂ ਸੈਟਅਪ ਮਾਈਂਡ ਦਾ ਸੈਟਅਪ ਕਰੋ ਉਸ ਹਿਸਾਬ ਨਾਲ ਆਪਾਂ ਜਦ ਬੈਠੇ ਗਏ ਵੀ ਨਹੀਂ ਬਹਿ ਕੇ ਹੀ ਖਾਣਾ ਹਨਾ ਅਸੀਂ ਸੋਚ ਲਿਆ ਵੀ ਅਸੀਂ ਬਹਿ ਕੇ ਹੀ ਖਾਣਾ ਹੁਣ ਆਪਾਂ ਕੁਛ ਕਰਨਾ ਨਹੀਂ ਯਾਰ ਇੱਕ ਕਿੰਨੇ ਕੁ ਬੰਦੇ ਦੇਖ ਲਏ ਯਾਰ ਜਿਹਨਾਂ ਨੂੰ ਪੋਲੀਓ ਸੀਗਾ ਕਿ ਅਗਲੇ ਬੰਦੇ ਹਾਰ ਕੇ ਬਹਿ ਗਏ ਯਾਰ ਮਿਲੇ ਇੱਦਾਂ ਦੇ ਬੰਦੇ ਲਾਈਫ 'ਚ ਕਈ ਮੈਂ ਦੇਖੇ ਇੱਦਾਂ ਜਿਹਨਾਂ ਨੂੰ ਪੋਲੀਓ ਆ ਉਹ ਬਸ ਇੱਦਾਂ ਆ ਨਾ ਵੀ ਘਰਦਿਆਂ 'ਤੇ ਡਿਪੈਂਡ ਜਿਹਾ ਹੋ ਕੇ ਬਹਿ ਗਏ ਆ ਕਾਫੀ ਦੇਖੇ ਮੈਂ ਕਈ ਹੈਗੇ ਆ ਕਈ ਮੇਰੇ ਤੋਂ ਵੀ ਉੱਪਰ ਗਏ ਹੋਏ ਆ ਅੱਛਾ ਕਈ ਜਾਣੀ ਕਿ ਕਹਿ ਲਓ ਤੁਸੀਂ ਵੀ ਘਰਾਂ 'ਚ ਵੀਲ ਚੇਅਰ 'ਤੇ ਹੀ ਆ ਬਸ ਹੈਨਾ ਇਹ ਚੀਜ਼ਾਂ ਮੈਨੂੰ ਥੋੜ੍ਹੀਆਂ ਜਿਹੀਆਂ ਚੰਗੀਆਂ ਨਹੀਂ ਲੱਗਦੀਆਂ ਸੀ ਜਦੋਂ ਮੈਨੂੰ ਮੰਮੀ ਨੇ ਚੱਕ ਕੇ ਛੱਡ ਕੇ ਆਉਣਾ ਚੱਕ ਕੇ ਲੈ ਕੇ ਆਉਣਾ ਇਹ ਮੈਨੂੰ ਵੀ ਥੋੜ੍ਹਾ ਜਿਹਾ ਹੋਰ ਤਰ੍ਹਾਂ ਹੁੰਦਾ ਸੀ ਵੀ ਮੈਂ ਇੱਡਾ ਵੱਡਾ ਆ ਹੈਨਾ ਮੇਰੇ ਨਾਲ ਦੇ ਸਾਰੇ ਸਕੂਲੋਂ ਛੁੱਟੀ ਹੋਈ ਭੱਜ ਗਏ ਘਰ ਨੂੰ ਚਲੇ ਗਏ ਘਰੇ ਜਾ ਕੇ ਖੇਡਣ ਲੱਗ ਪਏ ਪੜ੍ਹਨ ਲੱਗ ਪਏ ਕੁਛ ਵੀ ਮੈਂ ਉੱਥੇ ਬੈਠਾ ਦੇਖਦਾ ਮੰਮੀ ਆਊਗੀ ਲੈ ਕੇ ਜਾਊਗੀ ਹੈਨਾ ਮੈਡਮਾਂ ਨੇ ਵੀ ਸਕੂਲ ਦਾ ਜਿੰਦਾ ਲਾ ਦੇਣਾ ਜਾਂ ਮੈਨੂੰ ਸਕੂਲ ਦੇ ਨਾਲ ਕੋਈ ਘਰ ਹੁੰਦਾ ਸੀ ਉੱਥੇ ਬਿਠਾ ਦੇਣਾ ਜਾਂ ਬਾਹਰ ਬਿਠਾ ਦੇਣਾ ਵੀ ਮੰਮੀ ਆ ਕੇ ਲੈ ਜੂਗੀ ਸਾਰੇ ਚੱਲ ਜਾਂਦੇ ਸੀ ਮੈਂ ਉੱਥੇ ਬੈਠਾ ਦੇਖੀ ਜਾਣਾ ਹੈ ਨਾ ਅਤੇ ਇੱਦਾਂ ਦੀਆਂ ਚੀਜ਼ਾਂ ਮੈਂ ਬਹੁਤ ਦੇਖੀਆਂ ਮੈਨੂੰ ਹੋਰ ਤਰ੍ਹਾਂ ਲੱਗਦਾ ਹੁੰਦਾ ਸੀ ਯਾਰ ਮੈਂ ਵੀ ਫਟਾਫਟ ਜਾਵਾਂ ਭੱਜ ਕੇ ਜਾ ਕੇ ਖੇਡਾਂ ਉਸ ਟਾਈਮ ਸ਼ਕਤੀਮਾਨ ਆਉਂਦਾ ਹੁੰਦਾ ਸੀ ਹੈਨਾ ਅਤੇ ਉਹ ਹੈ ਨਾ ਉਹਨਾਂ ਨੇ ਸਾਰਿਆਂ ਨੇ ਨਿਆਣਿਆਂ ਨੇ ਭੱਜ ਕੇ ਜਾ ਕੇ ਸ਼ਕਤੀਮਾਨ ਦੇਖ ਲੈਣਾ ਅਤੇ ਮੇਰਾ ਮੇਰੇ ਤੋਂ ਦੇਖ ਨਹੀਂ ਹੋਣਾ ਆਉਂਦਾ ਵੀ ਸ਼ਨੀਵਾਰ ਨੂੰ ਸੀ ਹੈ ਨਾ ਇੱਦਾਂ ਦੀਆਂ ਚੀਜ਼ਾਂ ਵੀ ਆਈਆਂ ਆਪਣੀ ਲਾਈਫ 'ਚ ਇਹ ਬਹੁਤ ਚੀਜ਼ਾਂ ਨੇ ਲਾਈਫ 'ਚ ਜਿਹੜੀਆਂ ਰਹਿ ਜਾਂਦੀਆਂ ਨੇ ਬਹੁਤ ਚੀਜ਼ਾਂ ਰਹਿ ਜਾਂਦੀਆਂ ਫਿਰ ਇਹ ਮੋਟੀਵੇਸ਼ਨ ਕਦੋਂ ਮਿਲੀ ਕਿ ਯਾਰ ਕਿ ਹੁਣ ਜੱਟਾ ਖੜਨਾ ਨਹੀਂ ਹੈ ਮੈਂ ਜਦੋਂ ਹੈ ਨਾ ਪਲੱਸ ਟੂ ਕੀਤੀ ਅਤੇ ਉਸ ਤੋਂ ਬਾਅਦ ਪੜ੍ਹਨ ਲਈ ਬਾਹਰ ਜਾਣਾ ਸੀਗਾ ਪਿੰਡ ਤੋਂ ਅਤੇ ਬਹੁਤ ਔਖਾ ਜਿਹਾ ਲੱਗਾ ਮੈਂ ਦੇਖਾਂ ਵੀ ਕਿਹਨਾਂ ਜਾਵਾਂ ਕਿੱਦਾਂ ਜਾਵਾਂ ਜਿਹੜੇ ਮੇਰੇ ਨਾਲ ਦੇ ਸੀਗੇ ਪਲੱਸ ਟੂ ਤੋਂ ਬਾਅਦ ਉਹ ਸਾਰੇ ਆਪਣੇ ਕੰਮਾਂ ਕਾਰਾਂ 'ਚ ਲੱਗ ਗਏ ਨਾ ਉਸ ਤੋਂ ਬਾਅਦ ਫਿਰ ਮੇਰਾ ਹੈ ਨਾ ਇੱਕ ਧਿਆਨ ਕਹਿ ਲਓ ਜਿੱਦਾਂ ਵੀ ਆ ਉਹ ਜਿੰਮ ਵੱਲੋਂ ਆ ਗਿਆ ਅਤੇ ਫਿਰ ਜਦੋਂ ਮੈਂ ਜਿੰਮ ਲਾਉਣ ਲੱਗ ਪਿਆ ਇੱਧਰ ਵਧੀਆ ਬੋਡੀ ਬਣ ਗਈ ਸਾਰਾ ਕੁਛ ਓਕੇ ਹੋ ਗਿਆ ਅਤੇ ਫਿਰ ਮੇਰਾ ਧਿਆਨ ਇੱਧਰ ਹੀ ਆ ਗਿਆ ਵੀ ਮੈਂ ਹੁਣ ਇਹੀ ਕਰਨਾ ਡੈਡੀ ਮੇਰੇ ਕਹਿੰਦੇ ਵੀ ਤੂੰ ਦੇਖ ਵੀ ਆ ਲੋਹੇ ਨਾਲ ਮੱਥਾ ਮਾਰਦਾ ਰਹਿੰਦਾ ਕੋਈ ਕੰਮ ਕਰ ਘਰੋਂ ਸੌਖੇ ਸੀਗੇ ਨਹੀਂ ਘਰੋਂ ਠੀਕ ਠਾਕ ਹੀ ਸੀਗੇ ਐਵੇਂ ਕਹੀਏ ਉਸ ਟਾਈਮ ਅਸੀਂ ਠੀਕ ਠਾਕ ਹੀ ਸੀਗੇ ਅਤੇ ਡੈਡੀ ਕਹਿੰਦੇ ਵੀ ਤੂੰ ਕੰਮ ਕਰ ਲਾ ਕੋਈ ਵੀ ਇਹਨੇ ਤੈਨੂੰ ਕੁਛ ਨਹੀਂ ਦੇਣਾ ਹੈ ਨਾ ਅਤੇ ਮੈਂ ਚੁੱਪ ਕਰਕੇ ਚੱਲ ਜਾਣਾ ਮੰਮੀ ਨੂੰ ਕਹਿ ਦੇਣਾ ਮੰਮੀ ਫੀਸ ਫੜ ਦੇ ਡੈਡੀ ਤੋਂ ਜਿੰਮ ਦੀ ਫੀਸ ਦੇਣੀ ਹੈ ਨਾ ਅਤੇ ਚਲੋ ਇੱਦਾਂ ਕਰਦੇ ਕਰਾਉਂਦੇ ਫਿਰ ਮੈਨੂੰ ਇੱਕ ਵਾਰੀ ਪੁੱਛਿਆ ਵੀ ਤੂੰ ਕਰਨਾ ਕੀ ਆ ਮੈਂ ਕਿਹਾ ਮੈਂ ਆਪਣਾ ਜਿੰਮ ਚਲਾਉਣਾ ਚਾਹੁੰਦਾ ਇਹ ਸੀਗਾ ਕਿ ਠੋਕਰ ਲੱਗੀ ਕਿਸੇ ਪਾਸੇ ਉਹ ਵੈਸੇ ਹੀ ਦਿਮਾਗ ਚੜ ਗਿਆ ਵੈਸੇ ਵੀ ਇਹ ਕਰਨਾ ਅਤੇ ਕਰਨਾ ਹੁਣ ਇਸ ਲਾਈਨ 'ਚ ਹੀ ਪੈਣਾ ਮੈਂ ਅਤੇ ਫਿਰ ਮੈਂ ਆਪਣਾ ਜਿੰਮ ਲਿਆ ਰੈਂਟ 'ਤੇ ਉਹਨੂੰ ਚਲਾਇਆ ਉਹਦੇ ਵਿੱਚੋਂ ਰੈਂਟ ਦੇਣਾ ਬਾਕੀ ਜੋ ਬੱਚੇ ਆਪਣੇ ਕੋਲ ਰੱਖਣੇ ਕਰਦੇ ਕਰਾਉਂਦੇ ਜੀ 4 ਕੁ ਮਹੀਨੇ ਹੋਏ ਉਸ ਤੋਂ ਬਾਅਦ ਫਿਰ ਮੈਂ ਆਪਣੀ ਗੱਡੀ ਲੈ ਲਈ ਮੈਨੂੰ ਆਉਣਾ ਜਾਣਾ ਔਖਾ ਹੋ ਗਿਆ ਸੀ ਨਾ ਜਦ ਤੁਹਾਨੂੰ ਪਤਾ ਦੱਸਿਆ ਸੀਗਾ ਮੈਂ ਬਿਲਕੁਲ ਬਾਈਕ 'ਤੇ ਕਿਸੇ ਨਾਲ ਆਉਣਾ ਜਾਣਾ ਔਖਾ ਇੱਕ ਪ੍ਰਾਈਵੇਸੀ ਰਹਿ ਜਾਂਦੀ ਬੰਦੇ ਦੀ ਉਹ ਕੋਈ ਨਹੀਂ ਰਹਿੰਦੀ ਹੈ ਨਾ ਫਿਰ ਮੈਂ ਔਖਾ ਸੌਖਾ ਹੋ ਕੇ ਗੱਡੀ ਲਈ ਕਿਸ਼ਤਾਂ ਦੇ ਗੱਡੀ ਲਈ ਜਿੰਮ ਚਲਾਇਆ ਬਹੁਤ ਵਧੀਆ ਹੋ ਗਿਆ ਲਿੰਕ ਬਣ ਗਿਆ ਸੋਹਣੇ ਜਿੰਮ ਦਾ 1 ਸਾਲ ਦਾ ਕਿਰਾਇਆ ਦਿੱਤਾ ਸੀਗਾ ਮੈਂ ਅਤੇ ਉਹ ਪੂਰਾ ਹੋ ਗਿਆ 1 ਸਾਲ ਉਸ ਤੋਂ ਬਾਅਦ ਫਿਰ ਮੈਂ ਮੁੰਡੇ ਜਿੱਦਾਂ ਸਪਲੀਮੈਂਟ ਲੈਂਦੇ ਸੀ ਮੇਰੇ ਕੋਲ ਹੈ ਨਾ ਜੇ ਕਿਸ਼ਤ ਕੁਸ਼ਤ ਮੇਰੀ ਉਹਦੇ 'ਚੋਂ ਨਿਕਲ ਜਾਂਦੀ ਸੀ ਹੌਲੀ ਹੌਲੀ ਕਰਕੇ ਫਿਰ ਮੈਂ ਆਪਣੇ ਬ੍ਰਦਰ ਨੂੰ ਕਿਹਾ ਵੀ ਆਪਾਂ ਆਪਣੀ ਜ਼ਮੀਨ ਆ ਵੀ ਉੱਥੇ ਜਿੰਮ ਪਾਉਣਾ ਇੱਦਾਂ ਉੱਦਾਂ ਕਰਕੇ ਅਤੇ ਅਸੀਂ ਫਿਰ ਲੋਨ ਲਿਆ ਲੋਨ ਲੈ ਕੇ ਆਪਣੀ ਇਹ ਬਿਲਡਿੰਗ ਖੜੀ ਕੀਤੀ ਆਹ ਵਾਲੀ ਬਿਲਡਿੰਗ ਇਹ ਵਾਲੀ ਬਿਲਡਿੰਗ ਖੜੀ ਕੀਤੀ ਇਸ ਤੋਂ ਬਾਅਦ ਲੋਨ ਚਲੋ ਦਿੰਦੇ ਰਹੇ ਹੌਲੀ ਹੌਲੀ ਫਿਰ ਮਸ਼ੀਨਾਂ ਲਈਆਂ ਮਸ਼ੀਨਾਂ ਥੋੜ੍ਹੀਆਂ ਜਿਹੀਆਂ ਲਈਆਂ ਥੋੜ੍ਹਾ ਜਿਹਾ ਜਿੰਮ ਕੀਤਾ ਕਰਦੇ ਕਰਾਉਂਦੇ ਜੀ ਜਿੰਮ ਵਧੀਆ ਚੱਲ ਪਿਆ ਦੁਬਾਰਾ ਫਿਰ ਪੈਰਾਂ 'ਤੇ ਆ ਗਏ ਆਪਾਂ ਆਪਣੀ ਜ਼ਮੀਨ 'ਤੇ ਆ ਗਏ ਫਿਰ ਉਸ ਤੋਂ ਬਾਅਦ ਮਸ਼ੀਨਾਂ ਦੁਬਾਰਾ ਆਪਣੀ ਮਿਹਨਤ ਨਾਲ ਹੀ ਚੇਂਜ ਕੀਤੀਆਂ ਉਹ ਸੇਲ ਕਰਕੇ ਦੁਬਾਰਾ ਹੋਰ ਨਵੀਆਂ ਲਿਆਂਦੀਆਂ ਆਫਿਸ ਰੈਡੀ ਕੀਤਾ ਕਾਫੀ ਕੁਛ ਕੀਤਾ ਫਿਰ ਮੈਂ ਇਸ ਜਿੰਮ ਦੇ ਵਿੱਚ ਹੱਲੇ ਵੀ ਲੱਗੇ ਹੋਏ ਹਾਂ ਅਤੇ ਜਦੋਂ ਯਾਰ ਆਪਾਂ ਨੋਰਮਲੀ ਜਿੰਮ ਲਾਉਂਦੇ ਹਾਂ ਨਾ ਅਤੇ
कोई भी एक्सरसाइज लाने हैं, बंदा कहता कि मैं बाइसेप ट्रेन करदा, ट्राइसेप ट्रेन करदा, जोर सारे शरीर का लगता उस, है ना, तो इदा कोई प्रॉब्लम भी आती होंगी ये यार कि आप आह मसल ट्रेन करते हैं तो ए बाकियों नालों औखा लगता। बाकियों नालों औखा तो लगता है, जिदा हुण किसी ने खड़के ला लेना वो सैट वो बह के तो नहीं लगता, है ना, जिहड़ा खड़ के लगना वो बह के नहीं लगना, जिहड़ी हुण लत्तां दी जान जोर वज्जना उपर उपर वो नहीं वज्जना, है ना, नहीं वज्जदा। मैं कहना जी सही बंदे नालों मैनू दुगना जोर लाना पैंदा, अपनी मेहनत अपनी मेहनत ज्यादा आया हूँ, किसी ने डंबल चकना कुछ चकना पैरों के जोर ना, असं इन्ने शरीर ने इतों देखना भी इधर ना डे पाइए, जो डिगन लगे अगले लत ला लैनी, असं बैलेंस भी बनाना भी इधर ना डे पाइए, है ना, वो देखना पैंता बैलेंस करना पैंता है। तो ग्रोथ भी शरीर की स्लो होंगी ये कि नहीं, ग्रोथ उपरों उपरों हो रही है, उपरों हो रही है, बाकी लत्तों की भी ग्रोथ हुई है पर इन्नी नहीं हुई, जिदा लत्तां पोलियो होने करके लत्तां सुक गई, नाड़ा बंद हो गई, लक तो थले थले सारिया नाड़ा जाने के ब्लॉक आ, उच्च ब्लड नहीं चलता, लत्तां मेरिया इन इन ठीक है। तो जो आप बॉडी बनाने ना हूँ देख के बहुत तेन पता लग जाता है कि बई जी के सप्लीमेंट वरते आ, बहुत चीज़ा वरती हो नुकसान होंगे यदा सप्लीमेंट, देखो जो आप कला सप्लीमेंट सप्लीमेंट एक स्टीरॉयड, ये दो चीज़ा होंगे, ये मिथ हैगा लोगों च, मिथ हैगा मैं दसदा, एक सप्लीमेंट एक नुकसान आना ही होना, लीवर डैमेज हो जाना, किडनी डैमेज हो जानी, ठीक है, हार्ट बीट बढ़ जानी, मैं तुम दसदा भी जिदा एक ओरिजिनल प्रोटीन का डब्बा 4,000-5,000 के बिच आ शुरू ही होंगे भाई, शुरू ही होंगे, मैं नॉर्मल कहना शुरू होंगे, बिल्कुल उपर जाइए 6,000-7,000 तक मिलता है ना, तक भी हाँ बिल्कुल। तो इतने मुंडे कहे नहीं भाजी वह तो मैं 1,500 दिता, वो मैं 800 दिता, सेम उ डब्बा होंगे तो मटीरियल होर होंगे, तुम आप दसो भी जे असी उन्होंने 4,200 का कह रहे हैं वो डब्बा 800 का कितना मिल जू, इन्ना भी असं फर्क नहीं पा सकते, 100-200 का हो सकता। तो फिर मैं कई कहा मैं बई तू देख जे तू लैना वो तो ले ला, जे साढ़े तो यकीन है तो साढ़े को ले ला, है ना, जे मैं मेरे तो लैना मैं तो तेन यही कहूँगा भी आ चीज़ वधिया आ, तू कह रहा भी वो लैने वो मेरे तो बाहर आ भी मैं नहीं तेन रिकमेंड करता तू लैनी ही ले ला, है ना, वो जाने के लोकल समान अपने इंडिया तैयार हों तो कोई बेनीफिट नहीं है, नुकसान नहीं होता। स्टार्टिंग करते हैं ना कोई भी समान वरतना शुरू करते हैं, समान के इनसेंस आप कह दिए कि कोई सप्लीमेंट शुरू करते हैं ना, घरदियां दे वहम बाले होंगे ने, है कि चंगा भला बंदा जिहड़ा भी हैगा मेरे अरगा हैगा आ पिछे मनी बई बैठा ये अरगा कोई भी बंदा है ना, वो कहणगे यार तेरा लीवर चल जू, तेरा ये हो जू, वो हो जू, सच्ची दस्सियो आप जे ओरिजिनल प्रोटीन वरतते हैं, ओरिजिनल आइसोलेट वरतते हैं, गेनर वरत लिया, क्रिएटिन वरत लिया, जां कोई भी चीज़ सप्लीमेंट इदां दा हैगा आ, हरेक चीज़ का नुकसान कि अपने किड़े बॉडी पार्ट से होंगे, कि लगता कि यार ओरिजिनल भी वरत दे गलत तरीके वरत लिया तो आ नुकसान, हाँ होंगे, जिदा कैरेटेन ले लो तुम, कैरेटेन अपनी बॉडी च भी बनता, किसी टाइम बैन भी हो गया, हाँ बैन हो गया पिछे जे, पिछे जे मिलना हट गया, कैरेटेन इदा आ भी ये अपनी बॉडी च भी होंगे, जो आप लेना उन्होंने अपनी बॉडी टेस्ट करा के लेना भी अपनी बॉडी च कितनी कैरेटेन हैगी है, आप कितनी मात्रा च ले सकते हैं, तो कैरे हुण जिहनूं नॉलेज नहीं वो तो कोच ने उन्होंने कहना भी दो स्कूप शाम को ले लें, दो सवेर को ले लें, है ना, भर के ले लो, वो न्याणे की करते हैं, वो कहते कोच ने दो गए आप तीन पाने भी जल्दी रिजल्ट मिलू, है ना, वो फिर इस लैवल ने अपनी कैरेटेन लैवल बढ़ा लेंगे तो उतों बीमार होंगे, बहिंदा कित्थे जा के ये उही किडनी फिर देखो लीवर खराब करना इन्होंने, एक कैरेटेन इदा का तत् आ जो ये अंदर घुलता नहीं, ये पानी च भी नहीं घुलता, है ना, नॉर्मल गर्जी बना लैंदा उत्थे पिया रहिंदा, तुसीं ये देखो भी अंदर भी जाके पिया ही रहिंदा भावें जिन्ना मर्जी महंगा होवे, हाँ जो मर्जी होवे, कि एक है ना जिहड़ा सप्लीमेंट है एक सस्ता बहुत है, ये 600-700 तो स्टार्ट हो जाता, तां करके हरेक मुंडा पहला इनू ही यूज़ करदा, कि पानी भरू मसला दे विच, मसला च पानी भरूगा। वैसे सच्ची दस्सियो बई न्याणे हुण साडा विक्की आए मैनूं कहिंदा मैं जिम शुरू करना है, तो कहिंदा बई जिम शुरू करना पहला मैनूं समान ले दे, हाँ सारिया यही होंगे, मैं तुम दसदा मेरे को मुंडे जो जिम चाहते हैं ना, हाँ भाजी जिम लगना फीस कि
ਚਲੋ ਫੀਸ ਦੀ ਗੱਲ ਹੋ ਗਈ ਇੰਨੀ ਆ ਅੱਛਾ ਹੁਣ ਸੁਣ ਭਾਜੀ ਵੀ ਮੈਂ ਡੱਬਾ ਕਿਹੜਾ ਨਾਲ ਇਹ ਕਹਿਣਾ ਪ੍ਰੋਟੀਨ ਨੀ ਗਿਨਰ ਨੀ ਕੁਛ ਨੀ ਭਾਜੀ ਡੱਬਾ ਲੈਣਾ ਕਿਹੜਾ ਲਵਾਂ ਹਨਾ ਮੈਂ ਉਹਨੂੰ ਕਿਹਾ ਵੀ ਡੱਬੇ ਦੇ ਇੱਥੇ ਕਿੰਨੇ ਪਏ ਦੱਸ ਕਿਹੜਾ ਦਵਾਂ ਤੈਨੂੰ ਹਨਾ ਨਹੀਂ ਭਾਜੀ ਡੱਬਾ ਮੈਂ ਕਿਹਾ ਵੀ ਤੈਨੂੰ ਕਿਸੇ ਨੇ ਕਿਹਾ ਹੀ ਹੋਊਗਾ ਵੀ ਆਹ ਲੈ ਲਾ ਕਹਿੰਦਾ ਨਹੀਂ ਉੱਦਾਂ ਕਹਿੰਦੇ ਆ ਵੀ ਡੱਬਾ ਖਾਣ ਨਾਲ ਬੜੀ ਬਣ ਜਾਂਦੀ ਮੈਂ ਕਿਹਾ ਯਾਰ ਇਹ ਤਾਂ ਸਾਡੀ ਤਾਂ ਬਣੀ ਨਹੀਂ ਹਨਾ ਡੱਬਾ ਖਾਣ ਇਹ ਕੋਈ ਪ੍ਰੋਸੀਜਰ ਹੁੰਦਾ ਤੈਨੂੰ ਕਿਸੇ ਚੀਜ਼ ਦੀ ਲੋੜ ਆ ਯਾਰ ਝੂਠ ਬੋਲਦਾ ਹਾਂ ਝੂਠ ਬੋਲਦਾ ਤੇ ਸਭ ਤੋਂ ਜ਼ਰੂਰੀ ਆ ਮਿਹਨਤ ਜੇ ਤੁਸੀਂ ਡੱਬੇ ਵੀ ਖਾਂਦੇ ਨਾ ਘਰੇ ਬਹਿ ਕੇ ਜੋ ਮਰਜ਼ੀ ਕਰ ਲਓ ਮਿਹਨਤ ਕਰਨੀ ਹੀ ਪੈਣੀ ਆ ਜਿੰਨਾ ਚਿਰ ਮਿਹਨਤ ਨਹੀਂ ਕਰਦੇ ਡੱਬੇ ਵੀ ਅਸਰ ਨਹੀਂ ਕਰਦੇ ਪਰ ਮਿਹਨਤ ਕਰਨ ਦਾ ਇਦਾਂ ਵੀ ਹੁੰਦਾ ਕਿ ਇੱਕ ਟਾਈਮ ਆ ਕਿ ਸਰਟਨ ਟਾਈਮ ਆ ਹੁਣ ਕਰ ਲਈ ਹਾਂ ਹੁਣ ਸ਼ੁਰੂ ਕਰੋ ਹਾਂ ਕਦੋਂ ਸ਼ੁਰੂ ਕਰ ਸਕਦਾ ਬੰਦਾ ਕਿਉਂ ਕਈਆਂ ਨੂੰ ਸਲਾਹ ਆਪਾਂ ਸਲਾਹ ਹੀ ਦੇ ਸਕਦੇ ਕਿ ਯਾਰ ਸਲਾਹ ਮੈਂ ਸ਼ੁਰੂ ਕਰ ਇਹ ਮੈਂ ਕਹਿੰਦਾ ਵੀ ਜਿੱਦਾਂ ਹੁਣ ਸਾਡੇ ਕੋਲ ਮੁੰਡੇ ਆਉਂਦੇ ਆ 12 13 ਸਾਲ ਦੇ ਆਉਂਦੇ ਆ ਨਾ ਵਿੱਕੀ ਵਰਗਾ ਪਤਲਾ ਜਿਹਾ ਮੰਨ ਲਓ ਕੋਈ ਹਾਂ ਜਿਹਨੂੰ ਆਪਾਂ ਸਲਾਹ ਦੇਣੀ ਬਾਈ ਅੱਜ ਤੋਂ ਸ਼ੁਰੂ ਕਰ ਲਾ ਤੇ ਤੇਰਾ ਵਿੱਕੀ ਦੀ ਉਮਰ ਕਿੰਨੀ ਕੁ ਹੋਊਗੀ ਇਹਦੀ ਹੋਣੀ ਆ 16 17 ਸਾਲ ਹਾਂ 16 17 17 ਕੁ ਸਾਲਾਂ ਤੋਂ ਬੰਦੇ ਨੂੰ ਕਰ ਦੇਣਾ ਚਾਹੀਦਾ ਕਿ ਆਪਾਂ ਪ੍ਰੋਟੀਨ ਲੈ ਸਕਦੇ ਨਹੀਂ ਨਹੀਂ ਪ੍ਰੋਟੀਨ ਨਹੀਂ ਜਿਮ ਸ਼ੁਰੂ ਕਰ ਮਿਹਨਤ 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 ਮੈਂ 20 ਸਾਲ ਤੱਕ ਤਾਂ ਕਰਾਉਣਾ 21 22 ਸਾਲ ਤੱਕ ਤਾਂ 21 20 21 ਤੱਕ ਮੈਂ ਕਰਾਉਣਾ ਹੀ ਕਰਾਉਣਾ ਮਿਹਨਤ ਤੱਕ ਡੱਬੇ ਨੂੰ ਹੱਥ ਹਾਂ ਡੱਬੇ ਨੂੰ ਨਹੀਂ ਹੱਥ ਲਾਉਣਾ ਮੇਰੇ ਕੋਲ ਮੁੰਡੇ ਆਉਂਦੇ ਆ ਚਿੱਥੇ ਚਾਹੇ ਜਿੱਥੋਂ ਮਰਜ਼ੀ ਪੁੱਛ ਲਿਓ ਜੇ ਉਹਨਾਂ ਨੂੰ ਮੈਂ ਡੱਬੇ ਦਾ ਨਾਂ ਵੀ ਦਿੱਤਾ ਹੋਵੇ ਹਾਂ ਘਰ ਦਾ ਪ੍ਰੋਟੀਨ ਮੈਂ ਜ਼ਰੂਰ ਦੱਸਦਾ ਵੀ ਆਹ ਦਾਲਾਂ ਖਾਣੀਆਂ ਆਹ ਚੀਜ਼ਾਂ ਖਾਣੀਆਂ ਦਲੀਆ ਖਾਣਾ ਜੋ ਵੀ ਆ ਘਰ ਦੀਆਂ ਨੈਚੁਰਲ ਚੀਜ਼ਾਂ ਉਹ ਮੈਂ ਦੱਸਦਾ ਹਾਂ ਮੁੰਡੇ ਅੰਦਰ ਹੋਣੇ ਆ ਇਹ ਹਲੇ 10ਵੀਂ 11ਵੀਂ 'ਚ ਪੜ੍ਹਦੇ ਆ ਜਾਂ 9ਵੀਂ 'ਚ ਉਹਨਾਂ ਨੂੰ ਸਾਲ ਹੋ ਚੱਲਾ ਅੱਜ ਤੱਕ ਉਹਨਾਂ ਨੂੰ ਡੱਬੇ ਵਾਲੀ ਮੈਂ ਕੀਤਾ ਹਾਲਾਂਕਿ ਉਹਨੇ ਪੁੱਛਿਆ ਕਿੰਨੀ ਵਾਰ ਮੈਂ ਕਿਹਾ ਨਹੀਂ ਤੁਹਾਡਾ ਮਤਲਬ ਹੀ ਨਹੀਂ ਇੱਧਰ ਠੀਕ ਨੇ ਹਲੇ ਤੁਸੀਂ ਆਪਣੀ ਨੈਚੁਰਲ ਗਰੋਥ ਕਰੋ ਜਿੰਨੀ ਹੋ ਰਹੀ ਹੈ ਸਰੀਰ ਹਜੇ ਕਰ ਸਕਦਾ ਨੈਚੁਰਲ ਗਰੋਥ ਕਰਨੀ ਅਸੀਂ ਨਹੀਂ ਕਦੇ 6-7 ਸਾਲ ਮੈਂ ਉਦੇ ਮਿਹਨਤ ਲਾਈ ਆ ਬਿਨਾਂ ਪ੍ਰੋਟੀਨ ਤੋਂ ਅਸੀਂ ਪਹਿਲਾਂ ਕਹਿੰਦੇ ਸੀ ਕਿ ਮੈਂ ਪਹਿਲਾਂ ਜਿਹੜੇ ਮੈਂ ਤੁਹਾਨੂੰ ਦੱਸਿਆ ਜਿੱਦਾਂ ਪਹਿਲਾਂ ਮੈਂ 2 ਸਾਲ ਘਰੇ ਲਾਈ ਆਪਣੇ ਨੈਚੁਰਲ ਪੀਟ ਹੈ ਨਾ ਮੈਂ ਕਿਹਾ ਜਿੰਮ ਤੋਂ ਬਿਨਾਂ ਬਣਾਉਣੀ ਚਲੋ ਮਾੜੀ ਮੋਟੀ ਰੱਬ ਨੇ ਕਿਰਪਾ ਕਰਤੀ ਜਿੰਮ ਚਲੇ ਗਿਆ 3 ਸਾਲ ਇੱਦਾਂ ਹੀ ਮਿਹਨਤ ਲਾਈ ਮੈਂ ਕਿਹਾ ਨਹੀਂ ਡੱਬਾ ਨਹੀਂ ਖਾਣਾ ਯਾਰ ਡੱਬਾ ਨਹੀਂ ਖਾਣਾ ਉਦੋਂ ਵੀ ਇੱਦਾਂ ਹੀ ਸੀਗਾ ਡੱਬਾ ਨਹੀਂ ਖਾਣਾ ਫਿਰ ਅਸੀਂ ਦੇਖਣਾ ਵੀ ਸਭ ਤੋਂ ਪਤਲਾ ਜਿਹਾ ਹੋਣਾ ਉਹਨੇ ਇੱਦਾਂ ਦਾ ਹੋ ਜਾਣਾ ਝੱਟ ਅਸੀਂ ਕਈ ਵਾਰ ਯਾਰ ਇਹ ਕੀ ਯਾਰ ਇੰਨੇ ਚਿਰ ਦੇ ਅਸੀਂ ਮਿਹਨਤ ਕਰਦੇ ਹਾਂ ਪਰ ਇੱਕ ਗੱਲ ਸੀ ਉਹਨਾਂ ਦੀ ਫੂਕ ਵੀ ਨਿਕਲ ਜਾਂਦੀ ਸੀ ਜਲਦੀ ਪਰ ਅਸੀਂ ਉੱਥੇ ਦੇ ਉੱਥੇ ਜੇ ਵਧੇ ਨਹੀਂ ਤਾਂ ਘਟੇ ਨਹੀਂ ਹੈ ਨਾ ਉੱਥੇ ਦੇ ਉੱਥੇ ਜਿੱਦਾਂ ਹੌਲੀ ਹੌਲੀ ਕਰਦੇ ਨੇ ਬਿਲਕੁਲ ਬਿਲਕੁਲ 3 ਸਾਲ ਤੋਂ ਬਾਅਦ ਮੈਂ ਪ੍ਰੋਟੀਨ ਯੂਜ਼ ਕੀਤਾ ਸੀਗਾ 3 ਸਾਲ 2 ਸਾਲ ਘਰੇ ਮਿਹਨਤ ਲਾਈ ਬਿਲਕੁਲ 3 ਸਾਲ ਜਿਮ 'ਚ ਅੱਛਾ 5 ਸਾਲ ਹੋ ਗਏ 5 ਸਾਲ ਤੋਂ ਬਾਅਦ ਮੈਂ ਉਹ ਕੀਤਾ ਸੀ ਸ਼ੁਰੂ ਉਦੋਂ ਬਾਅਦ ਕਿਸੇ ਸਪਲੀਮੈਂਟ ਨੂੰ ਹੱਥ ਲਾਇਆ ਉਸ ਤੋਂ ਬਾਅਦ ਸਪਲੀਮੈਂਟ ਨੂੰ ਹੱਥ ਲਾਇਆ ਸੀ ਕਿ ਜਦੋਂ ਜਿੱਦਾਂ ਇੱਕ ਕੀੜਾ ਸੀ ਨਾ ਵੀ ਬਈ ਇਹ ਤੋਂ ਬਿਨਾ ਬੋਡੀ ਬਣਾ ਕੇ ਦਿਖਾਉਣੀ ਆ ਅੱਜ ਕੱਲ੍ਹ ਜਨਤਾ ਆਉਂਦੀ ਹੈ ਜਿਮ ਬਾਅਦ 'ਚ ਬਣਦੀ ਪਹਿਲੇ ਕਹਿੰਦੀ ਯਾਰ ਭਾਜੀ ਡੱਬਾ ਦੱਸ ਕਿਹੜਾ ਖਾਈਏ ਬੋਡੀ ਮਾਰ ਦੇ ਨਾਂ ਪਹਿਲਾਂ ਗਿਣ ਦਿੰਦੇ ਨੇ ਬਾਈ ਇਹਨੇ ਸਾਨੂੰ ਨਹੀਂ ਪਤਾ ਹੁੰਦਾ ਇਹਦਾ ਲਵਾਂ ਉਹੀ ਕਹਿੰਦਾ ਇਹਨੇ ਸਾਨੂੰ ਨਹੀਂ ਪਤਾ ਹੁੰਦੇ ਕਿਹੜੇ ਬ੍ਰਾਂਡ ਆ ਜਿੰਨੇ ਉਹ ਦੱਸ ਦਿੰਦੇ ਆਗੇ ਹੈਨਾ ਨੌਲੇਜ ਨਹੀਂ ਰੱਖਦੇ ਆ ਕਿ ਬਾਈ ਬਿਗਿਨਰ ਲਵਾਂ ਮੈਂ ਪ੍ਰੋਟੀਨ ਲਵਾਂ ਮੈਂ ਇਹ ਲਵਾਂ ਮਾਸ ਗਿਨਰ ਲੈ ਲਾਂ ਹੈ ਕਿ ਇਹ ਚੀਜ਼ ਆ ਕਿ ਪਹਿਲਾਂ ਇੱਕ ਵਾਰੀ ਮਿਹਨਤ ਲਾਉਣੀ ਪੈਣੀ ਆ ਮਿਹਨਤ ਦਾ ਤੁਸੀਂ ਦੇਖੋ ਜੀ ਜੇ ਪ੍ਰੋਟੀਨ ਵੀ ਖਾਂਦੇ ਆ ਤਾਂ ਮਿਹਨਤ ਲਾਉਣੀ ਹੀ ਪੈਣੀ ਆ ਇਹ ਕੱਲਾ ਮਸਲ ਟ੍ਰੇਨ ਨਹੀਂ ਹੋ ਰਿਹਾ ਕਿ ਤੁਹਾਡਾ ਅੰਦਰੋਂ ਜਿਹੜਾ ਇੰਟਸਟਾਈਨ ਆ ਤੁਹਾਡਾ ਲੀਵਰ ਆ ਜਿਹੜਾ ਪ੍ਰੋਟੀਨ ਆ ਉਹਨੇ ਤਾਂ ਤੁਹਾਡੀ ਘਾਟ ਪੂਰੀ ਕਰਨੀ ਕਿਸੇ ਚੀਜ਼ ਦੀ ਵੀ ਠੀਕ ਹੈ ਤੇ ਜਿਹੜਾ ਪ੍ਰੋਟੀਨ ਜਿਹੜਾ ਐਕਸਰਸਾਈਜ਼ ਉਹ ਤੁਸੀਂ ਆਪ ਲਾਉਣੀ ਆ ਨਾ ਬਿਲਕੁਲ ਹੁਣ ਕਈ ਇਦਾਂ ਆਉਂਦੇ ਆ ਇੱਕ ਪ੍ਰੋਟੀਨ ਦਾ ਡੱਬਾ ਲੈ ਕੇ ਕਹਿ ਦੇਣਗੇ ਭਾਜੀ ਯਾਰ ਬੋਡੀ ਨਹੀਂ ਬਣੀ ਫਿਰ ਲਾਂਭਾ ਦੇਣ ਵੀ ਆ ਜਾਂਦੇ ਕਈ ਭਾਜੀ ਯਾਰ ਡੱਬਾ ਲਿਆ ਸੀ ਬੋਡੀ ਨਹੀਂ ਬਣੀ ਬਈ ਜੇ ਇੱਕ ਡੱਬੇ ਨਾਲ ਬੋਡੀ ਬਣਦੀ ਹੋਵੇ ਹਨਾ ਫਿਰ ਤਾਂ ਸਾਰੇ ਇੱਥੇ ਬੋਡੀ ਬਿਲਡਰ ਫਰਨ ਉਹ ਤਾਂ ਇੱਕ ਤੁਹਾਡੀ ਘਾਟ ਪੂਰੀ ਕਰ ਰਿਹਾ ਬੋਡੀ ਦੀ ਜਿਹੜੀ ਜੇ ਤੁਸੀਂ ਹਾਂ ਜਿਹੜਾ ਤੁਸੀਂ ਘਰੋਂ ਨੈਚੁਰਲ ਪ੍ਰੋਟੀਨ ਨਹੀਂ ਲੈ ਸਕਦੇ ਚਲੋ ਉਹਨਾਂ ਜਲਦੀ ਰਿਕਵਰ ਹੋ ਰਿਹਾ ਰਿਕਵਰ ਕਰ ਸਕਦੇ ਹਨਾ ਇਹਨਾਂ ਦੇ ਆਸਰੇ ਨਹੀਂ ਬੈਠ ਇਹਦੇ ਆਸਰੇ ਥੋੜੀ ਬੈਠ ਸਕਦੇ ਹੁਣ ਅਸੀਂ ਆਪਾਂ ਜਿੰਨਾ ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਜੇ ਪ੍ਰੋਟੀਨ ਲਿਆ ਵੀ ਆ ਉਹਨੂੰ ਥੋੜਾ ਰੱਖੋ ਬਾਕੀ ਡਾਈਟ ਘਰਦੀ ਰੱਖੋ ਵੀ ਕੱਲ ਨੂੰ ਇਹ ਛੁੱਟ ਗਿਆ ਤਾਂ ਇਹ ਟਿਕਾ ਤਾਂ ਲੱਗੂ ਆਪਣੀ ਬੋਡੀ ਨੂੰ ਆਪਣੇ ਵਿੱਕੀ ਵਰਗਾ ਜਿਮ ਲਾ ਲਿਆ ਜਿਮ ਤੋਂ ਬਾਅਦ ਨਾਲ ਹੀ ਪ੍ਰੋਟੀਨ ਸੱਟ ਲਿਆ ਹਾਂ ਇਹਨੇ ਬਾਅਦ ਚੋਂ ਚਲੋ ਗੇਨਰ ਦਵਾਂਗੇ ਇਹਨੂੰ ਇਹਨੇ ਥੋੜੀ ਜਲਦੀ ਹੋ ਜਾਣਾ ਹਾਂ ਪਰ ਇਹ ਬਾਕੀ ਇਹਨੇ ਪਤਾ ਕੀ ਕਰਨਾ ਇਹਨੇ ਗੇਨਰ ਅੰਦਰ ਸਿੱਟਿਆ ਹਾਂ ਉਸ ਤੋਂ ਬਾਅਦ ਇਹਨੇ ਕਹਣਾ ਯਾਰ ਸਾਰਾ ਦਿਨ ਕੁਝ ਖਾਣ ਦੀ ਲੋੜ ਖਾਣ ਦੀ ਲੋੜ ਹੀ ਨਹੀਂ ਹਾਂ ਇਹ ਵੀ ਬਹੁਤ ਚੀਜ਼ ਆ ਇਹ ਹੁਣ ਜਿਹਨੂੰ ਅਸੀਂ ਦਈਦਾ ਨਾ ਉਹ ਘਰ ਦੀ ਡਾਈਟ ਲੈਂਦਾ ਨਹੀਂ ਫਿਰ ਡੱਬੇ ਪੀ ਪੀ ਕੇ ਕਹ ਦੂਗਾ ਜੀ ਭਾਜੀ ਬਣਿਆ ਨਹੀਂ ਕੁਝ ਉਹਨੂੰ ਜੇ ਕਹੀਦਾ ਵੀ ਤੂੰ ਆਹ ਚੀਜ਼ ਵਰਤੀ ਸੀ ਘਰ ਦੀ ਡਾਈਟ ਲਈ ਸੀ ਨਹੀਂ ਭਾਜੀ ਯਾਰ ਇਹ ਤਾਂ ਮੈਂ ਲਈ ਨਹੀਂ ਉਹ ਪੀਤਾ ਸੀ ਵੀ ਉਹ ਤਾਂ ਇੱਕ ਤੁਹਾਡੀ ਜਿਹੜੀ ਡਾਈਟ ਆ ਉਹ ਤੁਹਾਡੀ ਘਰ ਦੀ ਡਾਈਟ ਨਾ ਤੁਹਾਡਾ ਜਿਹੜੀ ਹੈ ਨਾ ਪ੍ਰੋਟੀਨ ਜਿਹੜਾ ਪ੍ਰੋਟੀਨ ਪੂਰਾ ਨਹੀਂ ਹੋ ਰਿਹਾ ਤਾਂ ਕਰਕੇ ਅਸੀਂ ਤੁਹਾਨੂੰ ਇਹ ਲਾਇਆ ਨਾਲ ਹੈਨਾ ਤੁਸੀਂ ਆਹ ਵੀ ਛੱਡਤਾ ਬਾਕੀ ਉਹ ਤੇ ਇੰਨੇ ਕੁ ਤੇ ਡਿਪੈਂਡ ਹੋ ਗਿਆ ਇਹ ਚੀਜ਼ ਗਲਤ ਆ ਯਾਰ ਉਹ ਤਾਂ ਇੱਕ ਚਮਚੇ ਅੰਦਰ ਗਿਆ ਚਮਚਾ ਹਾਂ ਇਹ ਚੀਜ਼ ਗਲਤ ਆ ਤੇ ਬਾਕੀ ਇਹ ਚੀਜ਼ ਆ ਕਿ ਇੱਕ ਤਾਂ ਹੈਗਾ ਇਹ ਵਰਤ ਲੈ ਹੈਨਾ ਇਹਦਾ ਮਾੜਾ ਨੁਕਸਾਨ ਵੀ ਤਾਂ ਹੁੰਦਾ ਹੈ ਨਾ ਕਿ ਜੇ ਮੈਂ ਨਾਲ ਕੁਝ ਖਾਂਦਾ ਹੀ ਨਹੀਂ ਹੂੰ ਖਾਂਦਾ ਨਹੀਂ ਤੁਸੀਂ ਦੇਖੋ ਇੱਕ ਗੇਨਰ ਆ ਗੇਨਰ ਨੂੰ ਜਦੋਂ ਆਪਾਂ ਘੋਲਦੇ
ਜੇ ਉਹ ਖਾਣ ਨੈਚੁਰਲ ਨਾਲੇ ਡਾਈਜੈਸਟ ਜਲਦੀ ਹੁੰਦੀ ਆ ਤੇ ਨਾਲੇ ਆਪਾਂ ਨੂੰ ਕੋਈ ਸਾਈਡ ਇਫੈਕਟ ਨਹੀਂ ਉਹਦਾ ਹਨਾ ਪੈਸੇ ਖੜਕਦੇ ਨਹੀਂ ਜੀ ਥੋੜੇ ਜਿਹੇ ਇਹੀ ਆ ਤੇ ਵੈਸੇ ਹੁਣ ਤੱਕ ਬਾਈ ਧਰਮ ਨਾਲ ਕਿੰਨੇ ਕੁ ਮੁੰਡੇ ਤਿਆਰ ਕਰਕੇ ਬਾਈ ਸਟੇਜਾਂ ਤੇ ਕਿਉਂਕਿ ਜਿਮ ਜਿਹੜਾ ਬੰਦਾ ਆਉਂਦਾ ਨਾ ਉਹ ਦੇਖਦਾ ਕਿ ਆ ਬਾਈ ਕੰਧਾਂ ਤੇ ਲੱਗੀਆਂ ਨੇ ਫੋਟੋਆਂ ਹੈ ਤੇ ਬਹੁਤ ਇਹਨਾਂ ਸ਼ੌਂਕ ਵੀ ਹੁੰਦਾ ਕਿ ਬਾਈ ਸਟੇਜ ਤੇ ਖੜਨਾ ਜਾ ਕੇ ਇੱਕ ਹਨਾ ਕਿੰਨੇ ਕੁ ਮੁੰਡੇ ਖੜੇ ਕਰਦੇ ਤਾਂ ਹੁਣ ਤੱਕ ਆਪਣੇ ਕਾਫੀ ਚਲੇ ਗਏ ਹਾਂ 25 30 ਤਾਂ ਹੋਏ ਹੋਣੇ ਮੈਂ ਅੰਦਰ ਤੁਹਾਨੂੰ ਫੋਟੋ ਦਿਖਾਉਂਗਾ ਉਹਨਾਂ ਨੂੰ ਭੇਜਿਆ ਜਿਨ੍ਹਾਂ ਨੇ ਤਿਆਰ ਕੀਤਾ ਜਿਹੜੇ ਆਪ ਤਿਆਰ ਕੀਤੇ ਆਪਾਂ ਜਿਹੜੇ ਆਪਾਂ ਤਿਆਰ ਕੀਤੇ ਹੋਏ ਕਿਸ ਕਿਸ ਕਿਹੜੀ ਕਿਹੜੀ ਸਟੇਜ ਤੇ ਖੜੇ ਕਰਦੇ ਜਾਂ ਆਪਾਂ ਦੱਸਣਾ ਹੋਵੇ ਬਾਈ ਵੱਧ ਤੋਂ ਵੱਧ ਉਹਨਾਂ ਦਾ ਜਿੱਦਾਂ ਆਪਾਂ ਹਨਾ ਉਹ ਦੂਸਰਾ ਕੀਤਾ ਆਪਣਾ ਟਰਾਂਸਫਰਮੇਸ਼ਨ ਕੀਤੀ ਉਹਨਾਂ ਸਾਰਿਆਂ ਦੀ ਉਹ ਜਿੱਦਾਂ ਹੁਣ ਉਹਨਾਂ ਨੂੰ ਤੁਸੀਂ ਦੇਖਿਆ ਹੀ ਆ ਵੀ ਇੱਧਰ ਇੰਡੀਆ 'ਚ ਸਕੋਪ ਹੈ ਨਹੀਂ ਗਾ ਬਿਲਕੁਲ ਹੈਨਾ ਕਿ ਖਰਚਾ ਵੱਧ ਆ ਮਿਲਦਾ ਖਰਚਾ ਵੱਧਦਾ ਮਿਲਦਾ ਕੁਛ ਨਹੀਂ ਉਹਨਾਂ ਨੂੰ ਜ਼ਿਆਦਾ ਇਹੀ ਹੁੰਦਾ ਵੀ ਅਸੀਂ ਆਪਣਾ ਟਰਾਂਸਫਰਮੇਸ਼ਨ ਕਰੀਏ ਤੇ ਬਾਹਰ ਜਾਈਏ ਮੈਂ ਤੁਹਾਨੂੰ ਦੱਸਦਾ ਵੀ ਜਿੰਨਿਆਂ ਦੀ ਮੈਂ ਕੀਤੀ ਹੋਈ ਹੈ ਨਾ ਟਰਾਂਸਫਰਮੇਸ਼ਨ ਉਹ ਜਲਦੀ ਬਾਹਰ ਜਲਦੀ ਬਾਹਰ ਕਿ ਬਾਹਰ ਸਕੋਪ ਆ ਹਾਂ ਬਾਹਰ ਸਕੋਪ ਆ ਤੇ ਜਿਹੜਾ ਵੀ ਆਉਂਦਾ ਆ ਤੁਸੀਂ ਦੇਖ ਲਿਓ ਉਹਨੇ ਆਉਣਾ 2 ਸਾਲ ਮੇਰੇ ਕੋਲ ਆਉਣੇ ਤੀਜੇ ਸਾਲ ਉਹਨੇ ਬਾਹਰ ਚਲ ਜਾਣਾ ਆਹ ਚੀਜ਼ ਆ ਕਿ ਇੱਥੇ ਨੁਕਸਾਨ ਹੈਗਾ ਇਸ ਚੀਜ਼ ਦਾ ਕਿ ਮਿਲਦਾ ਕੁਝ ਨਹੀਂ ਨਾ ਮੈਂ ਤੁਹਾਨੂੰ ਇਹ ਕਹਿਣਾ ਵੀ ਇੱਥੇ ਨੁਕਸਾਨ ਸਾਨੂੰ ਵੀ ਨੁਕਸਾਨ ਆ ਪੰਜਾਬ ਨੂੰ ਵੀ ਨੁਕਸਾਨ ਆ ਕੱਲ ਨੂੰ ਇੱਥੇ ਕੁਝ ਰਹਿਣਾ ਨਹੀਂ ਤੁਸੀਂ ਦੇਖੋ ਮੇਰੇ ਕੋਲ 35 ਮੁੰਡੇ ਆ 2 ਮਹੀਨਿਆਂ 'ਚ ਚਲੇ ਗਏ ਬਾਹਰ ਇੱਥੋਂ ਇੱਥੋਂ ਹੁਣ ਆਪਣੇ ਫਲੋਰ 'ਚ ਇੰਨੇ ਜਿੰਮ ਆ ਮੇਰੇ ਮੁੰਡੇ 35 ਚਲੇ ਗਏ ਬਾਕੀ ਜਿੰਮਾਂ ਦੇ ਕਿੰਨੇ ਗਏ ਹੋਣਗੇ ਜਿੰਮ ਬਹੁਤ ਹੋਣਗੇ ਹਾਂ ਕਾਫੀ ਜਿੰਮ ਆ ਤੇ ਉੱਥੇ ਦੇ ਵੀ ਗਏ ਆ ਉੱਥੇ ਦੇ ਮੁੰਡੇ ਵੀ ਸਾਰੇ ਜਾਈ ਜਾ ਰਹੇ ਪੰਜਾਬ 'ਚ ਰਹਿ ਕੀ ਗਿਆ ਸਾਡੇ ਕੋਈ ਨਿਆਣੇ ਆ ਰਹੇ ਆ ਪਲੱਸ 2 ਤੋਂ ਬਾਅਦ ਉਹ ਵੀ ਜਾ ਰਹੇ ਕਿ ਚਿੱਟੇ ਵਾਲਾ ਉਰੇ ਆ ਨਹੀਂ ਚਿੱਟੇ ਵਾਲਾ ਹੁਣ ਮੈਂ ਜੇ ਮੈਂ ਹਨਾ ਸੱਚ ਦੱਸਾਂ ਚਿੱਟੇ ਦਾ ਕੰਮ ਜਿੱਦਾਂ ਅੱਗੇ ਸੀਗਾ ਉਹ ਠੱਲ ਪੈ ਗਈ ਆ ਠੱਲ ਪੈ ਗਈ ਹਨਾ ਐਵੇਂ ਝੂਠ ਨਹੀਂ ਬੋਲਣਾ ਜੇ ਮੈਂ ਕਹਾਂ ਵੀ ਨਹੀਂ ਨਹੀਂ ਚਿੱਟਾ ਉਦਾਂ ਹੀ ਮੈਂ ਨਹੀਂ ਦੇਖਿਆ ਅੱਗੇ ਜਿੰਮ 'ਚ ਆਉਂਦੇ ਹੁੰਦੇ ਸੀਗੇ ਉਦਾਂ ਪਤਾ ਲੱਗ ਜਾਂਦਾ ਸੀ ਵੀ ਬੰਦੇ ਚਿੱਟੇ ਵਾਲੇ ਆ ਉਹਨਾਂ ਨੂੰ ਭੇਜ ਦਈਦਾ ਸੀ ਅਸੀਂ ਅੱਛਾ ਹਨਾ ਪੁੱਠੇ ਪੈਰੀ ਮੋੜ ਹਾਂ ਕਹਿ ਦਈਦਾ ਸੀ ਵੀ ਤੇਰਾ ਕੀ ਪਤਾ ਯਾਰ ਕੱਲ੍ਹ ਉੱਥੇ ਡੱਪਿਆ ਤੂੰ ਕੋਈ ਹੋਰ ਟੀਕਾ ਲਾ ਲਿਆ ਤੂੰ ਸਾਡੇ ਸਿਰ ਪਊਗਾ ਹਨਾ ਤੇ ਹੁਣ ਮੈਂ ਜਿੱਦਾਂ ਦੇਖਦਾ ਮੁੰਡੇ ਜਿਹੜੇ ਨਵੇਂ ਜੰਗ ਆ ਰਹੇ ਵੀ ਮੈਂ ਨਹੀਂ ਦੇਖਿਆ ਕੋਈ ਕੀ ਕੋਈ ਚਿੱਟਾ ਉਰੇ ਲਾਉਂਦਾ ਸ਼ਾਇਦ ਸਾਡੀ ਲਾਈਨ ਇਹ ਆ ਵੀ ਸਾਡੇ ਆਉਂਦੇ ਹੀ ਇਦਾਂ ਦੇ ਆ ਸਾਡੇ ਕੋਲ ਆਉਂਦਾ ਹੀ ਸਾਡੇ ਆਉਂਦੇ ਹੀ ਜਿੰਮ ਵਾਲੇ ਆ ਵੀ ਅਸੀਂ ਕਦੇ ਦੇਖੇ ਨਹੀਂ ਪਰ ਮੈਨੂੰ ਇਹ ਲੱਗਦਾ ਵੀ ਹੁਣ ਥੋੜਾ ਜਿਹਾ ਹੋਇਆ ਆ ਫਰਕ ਪਿਆ ਆ ਕਿ ਇੱਕ ਚੀਜ਼ ਪੁੱਛੂੰਗਾ ਕਿ ਜਦੋਂ ਮੈਂ ਬਹੁਤੇ ਬੰਦੇ ਦੇਖੇ ਨੇ ਕਿ ਭਾਵੇਂ ਉਹਨਾਂ ਨੂੰ ਪੋਰੀਓ ਪਰ ਉਹ ਸਟੇਜਾਂ ਤੇ ਜਾ ਕੇ ਖੜ ਜਾਂਦੇ ਨੇ ਕੰਪੀਟੀਸ਼ਨ ਵੀ ਲੜਦੇ ਆ ਕਈ ਲੜਦੇ ਲੜੇ ਨਹੀਂ ਮੈਂ ਕੰਪੀਟੀਸ਼ਨ ਤੇ ਨਹੀਂ ਗਿਆ ਉੱਪਰ ਕਿਉਂ ਜਿਹੜੇ ਮੇਰੀ ਹੈ ਨਾ ਰੀੜ ਦੀ ਹੱਡੀ ਸੀਗੀ ਇਹਦਾ ਨਾ ਪਾਣੀ ਕੱਢ ਲਿਆ ਸੀ ਉਹਦੇ ਕਰਕੇ ਨਾ ਬੋਡੀ ਟਵਿਸਟ ਹੋਈ ਸੀ ਇੱਧਰ ਨੂੰ ਟਵਿਸਟ ਹੋ ਗਈ ਸੀਗੀ ਤੇ ਮੈਨੂੰ ਤਾਂ ਡਾਕਟਰ ਨੇ ਵੀ ਕਿਹਾ ਸੀ ਵੀ ਤੂੰ ਜ਼ੋਰ ਨਹੀਂ ਲਾਉਣਾ ਇਦਾਂ ਦਾ ਕੁਛ ਨਹੀਂ ਕਰਨਾ ਵੀ ਤੇਰੀ ਜਿਹੜੀ ਹਾਂ ਹਾਂ ਵੀ ਉਹ ਜਿਹੜੀ ਰੀੜ ਦੀ ਹੱਡੀ ਹੈ ਨਾ ਉਹ ਡੈਮੇਜ ਹੋ ਗਈ ਤੇ ਤੂੰ ਫੇਰ ਹਿੱਲ ਵੀ ਨਹੀਂ ਸਕਦਾ ਬਿਲਕੁਲ ਪੈਰਾਲਾਈਜ਼ ਹੋ ਜਾਣਾ ਬੈੱਡ ਤੇ ਆ ਜਾਣਾ ਪਰ ਮੈਂ ਫਿਰ ਵੀ ਉਹਨੂੰ ਛੱਡ ਕੇ ਕਰਦਾ ਰਿਹਾ ਕਿ ਅੜੀ ਆ ਅੜੀ ਆ ਵੀ ਮੈਂ ਇਹ ਕਰਦਾ ਰਿਹਾ ਬਟ ਇਹ ਆ ਵੀ ਮੈਂ ਕੰਪੀਟੀਸ਼ਨ ਸਟੇਜ ਤੇ ਨਹੀਂ ਗਿਆ ਮੈਂ ਅੱਛਾ ਕਿ ਭਾਈ ਇਹ ਇਹਦੇ ਵਿੱਚ ਇਹ ਵੀ ਪ੍ਰੋਬਲਮ ਆ ਕਿ ਸਟੇਜ ਤੇ ਜਦੋਂ ਪੋਜ਼ ਕਰਦੇ ਆ ਕਿ ਉਹਦੇ ਪੋਜੀਸ਼ਨ ਦੀ ਖਰਾਬ ਹੁੰਦੀ ਆ ਪੋਜੀਸ਼ਨ ਖਰਾਬ ਹੁੰਦੀ ਆ ਉਹ ਪੋਜੀਸ਼ਨ ਬੈਠ ਨਹੀਂ ਹੋਣਾ ਸੀ ਹਨ ਸਟੇਜ ਤੇ ਤੇ ਬਾਕੀ ਹੁਣ ਇੱਕ ਜਾ ਕੇ ਸਰੀਰ ਸੋਹਣਾ ਆ ਮੋਟੀਵੇਸ਼ਨ ਵੀ ਮਿਲਦੀ ਆ ਬੰਦਾ ਸਟੇਜ ਤੇ ਭਾਵੇਂ ਨਾ ਵੀ ਚੜੇ ਪੰਜਾਬ ਦੇ ਵਿੱਚ ਇੱਕ ਚੀਜ਼ ਹੈਗੀ ਆ ਬਾਈ ਕਬੱਡੀ ਕਬੱਡੀ ਹੈ ਇਹ ਕਬੱਡੀ ਕੱਪ ਨੇ ਜਾਂ ਕ੍ਰਿਕਟ ਟੂਰਨਾਮੈਂਟ ਨੇ ਪਿੰਡਾਂ ਦੇ ਵਿੱਚ ਖਾਸ ਕਰਕੇ ਹੁੰਦੇ ਹੀ ਨੇ ਹੁੰਦੇ ਬੁਲਾਉਂਦੇ ਨੇ ਲੋਕ ਬਹੁਤ ਅੰਦਰ ਮੇਰੇ ਪੈ ਹੋਣੇ ਅੰਦਰ ਜੋ ਸਨਮਾਨ ਕੀਤਾ ਮੈਨੂੰ ਜਿੱਦਾਂ ਵੀ ਹੈ ਨਾ ਬਹੁਤ ਕੀਤਾ ਕੱਪਾਂ ਤੇ ਬਹੁਤ ਸਨਮਾਨਿਤ ਕਰਦੇ ਆ ਕਿ ਜਦੋਂ ਪਹਿਲੀ ਵਾਰੀ ਕੋਈ ਮਿਲਦਾ ਰਿਐਕਸ਼ਨ ਕੀ ਹੁੰਦਾ ਬੰਦੇ ਦਾ ਉਹ ਦੇਖਦੇ ਹੀ ਰਹਿ ਜਾਂਦੇ ਆ ਮੈਂ ਤਾਂ ਦੱਸਦਾ ਮੈਂ ਵਿਆਹ ਤੇ ਗਿਆ ਤੇ ਮੈਨੂੰ ਹੈ ਨਾ ਮੈਂ ਲੈ ਕੇ ਗਿਆ ਘਰਦਿਆਂ ਨੂੰ ਲੈ ਕੇ ਗਿਆ ਤੇ ਮੈਂ ਉਤਰਿਆ ਗੱਡੀ 'ਚੋਂ ਤੇ ਉਹ ਦੇਖਦੇ ਰਹਿ ਗਿਆ ਵੀ ਤੂੰ ਗੱਡੀ ਚਲਾਉਂਦਾ ਸੀ ਓਏ ਤੂੰ ਇੰਨੇ ਬੰਦਿਆਂ ਨੂੰ ਲੈ ਕੇ ਆ ਹਨਾ ਫਿਰ ਕਹਿੰਦੇ ਪੁੱਤ ਤੂੰ ਕੰਮ ਕੀ ਕਰਦਾ ਮੈਂ ਕਿਹਾ ਮੈਂ ਤਾਂ ਜਿੰਮ ਆ ਮੇਰਾ ਹਨਾ ਉਸ ਟਾਈਮ ਵੀ ਮੈਨੂੰ ਉਹ ਮਾਤਾ ਨੇ ਇਹੀ ਕਿਹਾ ਕਹਿੰਦੀ ਦੇਖ ਤੂੰ ਤੁਰਦਾ ਨਹੀਂ ਤੂੰ ਬੇਬੀ ਇੱਥੇ ਤੱਕ ਗਿਆ ਪੁੱਤ ਆ ਸਾਡੇ ਨਕੰਮੇ ਕਹਿੰਦੀ ਦੇਖ ਲੈ ਘਰੇ ਬੈਠੇ ਕੋ ਕਰਦੇ ਨਹੀਂ ਹਨਾ ਕਿ ਉਦੋਂ ਜਦੋਂ ਘਰਦਿਆਂ ਨਾਲ ਲਾਂਭਾ ਹੁੰਦਾ ਸੀ ਕਿ ਯਾਰ ਆ ਤੈਨੂੰ ਜਿੰਮ ਨੇ ਕੀ ਦੇਣਾ ਹਾਂ ਹੁਣ ਘਰਦੇ ਕੀ ਹੁਣ ਕਰਦੇ ਹੁਣ ਮਾਨ ਸਮਝਦੇ ਆ ਵਧੀਆ ਉਹਨਾਂ ਨੂੰ ਲੱਗਦਾ ਆ ਅੱਜ ਵੀ ਮੈਂ ਉਹਨਾਂ ਦੱਸਿਆ ਮੈਂ ਕਿਹਾ ਇਦਾਂ ਇਦਾਂ ਗੱਲ ਆ ਵੀ ਇੰਟਰਵਿਊ ਵਾਲੇ ਆ ਰਹੇ ਆ ਤੇ ਉਹ ਖੁਸ਼ ਹੋਏ ਬੜੇ ਵਧੀਆ ਹਨਾ ਪਰ ਤਿਆਰ ਵੀ ਆ ਕੱਪੜੇ ਫੜਾਏ ਮੈਨੂੰ ਫਟਾਫਟ ਕੱਢ ਕੇ ਵੀ ਆ ਲੈ ਫੜ ਪਾ ਲਾ ਅੱਜ ਇੱਦਾਂ ਵੀ ਹਨਾ ਜਲਦੀ ਜਾ ਮੈਨੂੰ ਹੁਣ ਗੱਡੀ ਤੱਕ ਛੱਡ ਕੇ ਗਏ ਤੇ ਜਿੱਦਾਂ ਵਧੀਆ ਲੱਗਦਾ ਹੁਣ ਘਰਦਿਆਂ ਨੂੰ ਵੀ ਸੋਹਣਾ ਲੱਗਦਾ ਵੀ ਚਲੋ ਮੁੰਡੇ ਦਾ ਨਾਂ ਬਣ ਗਿਆ ਥੋੜਾ ਬਹੁਤਾ ਜਿੰਨਾ ਕੁ ਵੀ ਹੈ ਨਹੀਂ ਰੜਕਦੀ ਨਹੀਂ ਕਾਟ ਨਹੀਂ ਰੜਕਦੀ ਕਿ ਜਿਵੇਂ ਗੱਲ ਕਰਦੇ ਸੀ ਯਾਰ ਕਿ ਗੱਡੀ ਮੈਚ ਲਾ ਕੇ ਲਿਆ ਹਾਂ ਇੰਟਰਵਿਊ ਗੱਡੀ 'ਚ ਮਕਾਉਨੇ ਆ ਕੋਈ ਗੱਲ ਨਹੀਂ ਐਂ ਕਰਦੇ ਆ ਕਿ ਨਾਲੇ ਇਹ ਵੀ ਦੱਸਦੇ ਕਿ ਗੱਡੀ ਚਲਾਉਨੇ ਕਿੱਦਾਂ ਆ ਤੇ ਨਾਲੇ ਬਾਕੀ ਦਾ 2-4 ਗੱਲਾਂ ਕਰਕੇ ਤੇ ਉੱਥੇ ਇੰਟਰਵਿਊ ਖਤਮ ਕਰਦੇ ਆ ਨਾਲੇ ਲਾਉਂਦੇ ਗੇੜਾ ਚਲੋ ਹੈ ਆ ਜਾਓ ਚਲ ਵੀ ਕੀ ਹੈ ਇੱਥੇ ਲਾ ਦੇ ਕੱਟ ਅੱਛਾ ਇੱਕ ਆ ਹੈਂਡਲ ਜਿੱਦਾਂ ਆ ਮੈਨੂੰ ਭਾਈ ਜੀ ਦੱਸੇ ਕਹਿੰਦਾ ਇੱਕ ਵਾਰੀ ਬਾਈ ਦੀ ਮੈਂ ਗੱਡੀ ਲੈ ਗਿਆ ਕਹਿੰਦਾ ਮੇਥੋਂ ਚੱਲੇ ਨਾ ਮੇਰੇ ਕੋਲ ਚੱਲੀ ਨਹੀਂ ਮੈਨੂੰ ਕਹਿੰਦਾ ਭਾਜੀ ਵੀ ਮੈਨੂੰ ਗੱਡੀ ਚਾਹੀਦੀ ਆ ਮੈਂ ਕਿਹਾ ਚੱਲ ਲੈ ਜਾ ਯਾਰ ਕਹਿੰਦਾ
ਮੇਰੇ ਤੋਂ ਲੈ ਗਿਆ ਲਾਡੀ ਕਹਿੰਦਾ ਭਾਜੀ ਗੱਡੀ ਲੈ ਕੇ ਜਾਣੀ ਮੈਂ ਕਿਹਾ ਲੈ ਜਾ ਜਦੋਂ ਲੈ ਹਾਂ ਕਹਿੰਦਾ ਜਦੋਂ ਲੈ ਗਿਆ ਉਹਦੇ ਕੋਲ ਵਿਚਾਰੇ ਕੋਲ ਨਾ ਖੜ ਗਈ ਉੱਠਾ ਲਿਓ ਫੇਰ ਸਾਡੇ ਵਾਲੇ ਕਮੈਂਟ ਬਹੁਤ ਪੁੱਠੇ ਸਿੱਧੇ ਕਰਦੇ ਹਨਾ ਕਹਿੰਦਾ ਵੀ ਮੈਂ ਲੈ ਕੇ ਜਾਣੀ ਮੈਂ ਕਿਹਾ ਲੈ ਜਾ ਥੋੜਾ ਕੁ ਚਿਰ ਹੋਇਆ ਉਹ ਤੇ ਮਈਆ ਭਗਵਾਨ ਦੀ ਡੇਰੇ ਕੋਲ ਗੱਡੀ ਰੋਕ ਲਈ ਫਸ ਗਈ ਚੱਲੇ ਨਾ ਮੈਨੂੰ ਘਰੋਂ ਆਇਆ ਦੂਜੀ ਗੱਡੀ ਲੈ ਕੇ ਮੈਂ ਲੈ ਕੇ ਗਿਆ ਫਿਰ ਮੈਂ ਉਹ ਲੈ ਕੇ ਆਇਆ ਉਹਦੇ ਕੋਲੋਂ ਗੱਡੀ ਨਹੀਂ ਚੱਲੀ ਇਹ ਫਿਰ ਨਾ ਜਿੱਦਾਂ ਆਪਾਂ ਰਾਜਪੁਰੇ ਤੋਂ ਮਕੈਨਿਕ ਇਹਨਾਂ ਦੇ ਅੱਛਾ ਕੋਈ ਵੀ ਗੱਡੀ ਹੋਵੇ ਕੋਈ ਵੀ ਮੈਂ ਆਪਣੇ ਭਰਾਵਾਂ ਨੂੰ ਦੱਸ ਦਿੰਦਾ ਜਿਹੜੇ ਹੈਂਡੀਕੈਪਟ ਹੋਣਗੇ ਨਾ ਵੀ ਮੇਰੇ ਕੋਲ ਨੰਬਰ ਵੀ ਉਹ ਲੈ ਲੈਣਾ ਮੈਂ ਆਪਾਂ ਮੈਂਸ਼ਨ ਕਰ ਦਾਂਗੇ ਠੀਕ ਆ ਵੀ ਜੇ ਕੋਈ ਹੈਂਡੀਕੈਪਟ ਬ੍ਰਦਰ ਹੈਗਾ ਇਹ ਵੀਡੀਓ ਦੇਖ ਰਿਹਾ ਆ ਤੇ ਉਹ ਬੰਦਾ ਗੱਡੀ ਚਲਾ ਕੇ ਸਾਡੇ ਵਾਂਗੂ ਆਪਣੇ ਰੁਜ਼ਗਾਰ ਤੱਕ ਜਾ ਸਕਦਾ ਹੈ ਨਾ ਮੈਂ ਉਹ ਦੱਸ ਦੂੰਗਾ ਵਿੱਚ ਆਪਾਂ ਨੰਬਰ ਦੇ ਦੇਵਾਂਗੇ ਤੇ ਉਹਨਾਂ ਨਾਲ ਕੰਟੈਕਟ ਕਰ ਲਵੇ ਰਾਜਪੁਰੇ ਤੋਂ ਬੰਦੇ ਆ ਕੋਈ ਵੀ ਗੱਡੀ ਹੋਵੇ ਉਹਨਾਂ ਨੂੰ ਦੱਸ ਦਿਓ ਪਹਿਲੀ ਵਾਰੀ ਗੱਡੀ ਕਿਹੜੀ ਲਈ ਹਾਂ ਪਹਿਲਾਂ ਆਪਣੇ ਕੋਲ ਸਵਿਫਟ ਗੱਡੀ ਸੀਗੀ ਉਹਨੂੰ ਵੀ ਐਂ ਕਰਾਇਆ ਹਾਂਜੀ ਉਹਨੂੰ ਵੀ ਐਂ ਕਰਾਇਆ ਸੀਗਾ ਤੇ ਉਹ ਹਨਾ ਗੱਡੀ ਹੱਥ ਤੇ ਉਹਨਾਂ ਨੇ ਕਰ ਦੇਣੀ ਆ ਫਿਰ ਆਪਾਂ ਜਿੱਦਾਂ ਮਰਜ਼ੀ ਇਹ ਗੱਡੀ ਚਲਾ ਸਕਦੇ ਹਾਂ ਅੱਛਾ ਮੈਂ ਤੁਹਾਨੂੰ ਦੱਸਦਾ ਮੈਂ ਡੈਡੀ ਨੂੰ ਕਿਹਾ ਵੀ ਆਪਾਂ ਗੱਡੀ ਲੈਣੀ ਆ ਡੈਡੀ ਕਹਿੰਦਾ ਯਾਰ ਤੂੰ ਗੱਡੀ ਚਲਾਉਂਗਾ ਕਿੱਦਾਂ ਵੀ ਚਲਾਉਗੇ ਵੀ ਲੋਕੀ ਮੈਂ ਡੈਡੀ ਤੂੰ ਗੱਡੀ ਲੈ ਕੇ ਦੇ ਗੱਡੀ ਮੈਂ ਆਪੇ ਚਲਾ ਲਾਂ ਹਨਾ ਗੱਡੀ ਲਈ ਚਲੋ ਲੈ ਕੇ ਜਦੋਂ ਮੈਂ ਸ਼ਾਮ ਨੂੰ ਹਨਾ ਚਲਾ ਚਲੂ ਕੇ ਡੈਡੀ ਕੋਲ ਲੈ ਕੇ ਗਿਆ ਅੱਛਾ ਸਾਰਾ ਲਵਾ ਕੇ ਦੱਸਿਆ ਨਹੀਂ ਸੀ ਡੈਡੀ ਹੁਣਾ ਕੋ ਜਦੋਂ ਮੈਂ ਲੈ ਕੇ ਗਿਆ ਉਹ ਦੇਖਦੇ ਰਹਿ ਗਿਆ ਵੀ ਆ ਗੱਡੀ ਕਿੱਦਾਂ ਚਲਾਈਗਾ ਪਿੰਡ ਵਾਲੇ ਸਾਰੇ ਹੈਰਾਨ ਵੀ ਇਹ ਬਬਲੂ ਗੱਡੀ ਪਿੰਡ ਬਬਲੂ ਕਹਿੰਦੇ ਹਨ ਵੀ ਇਹ ਕਿੱਦਾਂ ਕਹਿੰਦੇ ਚਲਾਈ ਜਾਂਦਾ ਯਾਰ ਉਹ ਹਨਾ ਸਾਰੇ ਆ ਕੇ ਤਾਕੀ ਖੋਲ ਕੇ ਦੇਖਾਂ ਵੀ ਤੂੰ ਕਿੱਦਾਂ ਚਲਾਈ ਜਾਂਦਾ ਹੈਰਾਨ ਸਾਰੇ ਪਿੰਡ ਵਾਲੇ ਮੈਂ ਕਿਤੇ ਵੀ ਜਾਣਾ ਜਿਮ ਜਾਣਾ ਕਿਤੇ ਵੀ ਹਨਾ ਸ਼ਹਿਰ ਕੁਛ ਲੈਣ ਜਾਣਾ ਜਦੋਂ ਮੈਂ ਗੱਡੀ 'ਚ ਉਤਰਨਾ ਲੋਕੀ ਐਂ ਦੇਖਣ ਉਹ ਇਹ ਚਲਾਉਂਦਾ ਸੀ ਤਾਕੀ ਜੇ ਐਂ ਸ਼ੀਸ਼ੇ ਦਾ ਨਹੀਂ ਲੱਗਦਾ ਨਾ ਕਿ ਯਾਰ ਚੰਗਾ ਭਲਾ ਹਾਂ ਸ਼ੀਸ਼ੇ ਦੇ ਐਦਾਂ ਪਤਾ ਨਹੀਂ ਲੱਗਣਾ ਵੀ ਬੰਦਾ ਜਦੋਂ ਗੱਡੀ 'ਚ ਉਤਰਦਾ ਬੰਦਾ ਕਹਿੰਦਾ ਵੀ ਆਹ ਕੀ ਯਾਰ ਇਹ ਗੱਡੀ ਚਲਾਉਂਦਾ ਸੀ ਕਿ ਜਾਦੂ ਬੰਦਾ ਦੇਖ ਕੇ ਹੈਰਾਨ ਹੋ ਜਾਂਦੇ ਬੰਦੇ ਕਿ ਬੰਦੇ ਨੂੰ ਕਈ ਵਾਰੀ ਐਪ ਲੇਖਾ ਪੈਂਦਾ ਕਿ ਆਟੋਮੈਟਿਕ ਹੋਊ ਹਾਂ ਆਟੋਮੈਟਿਕ ਹੋਊ ਪਰ ਹਾਂ ਮੈਨੂਅਲ ਗੱਡੀ ਆ ਕੋਈ ਦੂਸਰੀ ਨਹੀਂ ਆਟੋਮੈਟਿਕ ਨਹੀਂ ਹੈਗੀ ਮੈਨੂੰ ਕਈਆਂ ਨੇ ਪਹਿਲਾਂ ਕਿਹਾ ਸੀ ਵੀ ਆਟੋ ਲੈ ਲਓ ਪਰ ਨਹੀਂ ਮੈਂ ਪਹਿਲਾਂ ਸਵਿਫਟ ਲਈ ਮੈਂ ਕਿਹਾ ਚਲੋ ਛੋਟੀ ਦੇਖਦੇ ਹਾਂ ਵੀ ਚੱਲ ਜੂਗੀ ਹੈ ਨਾ ਜਿੱਦਾਂ ਵੀ ਇਹ ਪਿੱਛੇ ਡਿੱਗੀ ਹੁੰਦੀ ਆ ਵੀ ਕਈ ਵਾਰ ਮੈਨੇਜ ਨਹੀਂ ਕਰ ਹੁੰਦਾ ਹੈ ਨਾ ਤਾਂ ਕਰਕੇ ਫਿਰ ਉਸ ਤੋਂ ਬਾਅਦ ਚਲੋ ਰੱਬ ਦੀ ਮਿਹਰ ਹੋਈ ਆਪਾਂ ਵਰਨਾ ਲਈ ਠੀਕ ਆ ਕਈ ਵਾਰੀ ਬੰਦੇ ਨੂੰ ਭੁਲੇਖਾ ਹੁੰਦਾ ਨਾ ਕਿ ਯਾਰ ਆਟੋ ਜੀ ਨਹੀਂ ਕਰਦਾ ਚਲਾਉਣ ਨੂੰ ਕਿ ਜਾਣ ਕੇ ਕਿ ਅਗਲਾ ਕਹਿੰਦਾ ਯਾਰ ਤੇਰੇ ਕੋਲ ਚੱਲਣੀ ਉਹ ਕਹਿੰਦੇ ਸੀ ਤੂੰ ਇਹ ਚਲਾ ਸੌਖੀ ਆ ਇੱਕ ਹੈਂਡਲ ਆਰਾਮ ਨਾਲ ਚਲਾਈ ਜਾਣੀ ਵੀ ਉਹਦੇ ਤੋਂ ਚੱਲਣੀ ਨਹੀਂ ਮੈਂ ਕਿਹਾ ਨਹੀਂ ਚਲਾਉਣੀ ਆ ਤਾਂ ਉਹੀ ਚਲਾਉਣੀ ਆ ਦਿਲ ਹੀ ਇੱਥੇ ਲੱਗਾ ਆ ਕਿ ਅੜੀ ਬਣ ਗਈ ਵੀ ਇਹੀ ਚੀਜ਼ ਚਲਾਉਣੀ ਆ ਤੇ ਪਰ ਮੈਂ ਤੁਹਾਨੂੰ ਦੱਸਦਾ ਵੀ ਇਹਦੇ ਵਿੱਚ ਮੈਨੂੰ ਕੋਈ ਦਿੱਕਤ ਵੀ ਨਹੀਂ ਆਉਂਦੀ ਜੇ ਕਿਸੇ ਨੇ ਕਰਵਾਉਣੀ ਵੀ ਉਹ ਹੀ ਕਰਾ ਸਕਦਾ ਵੀ ਮੈਂ ਇੱਕ ਦੋ ਮੁੰਡਿਆਂ ਨੂੰ ਹੋਰ ਨੂੰ ਕਰਵਾ ਕੇ ਦਿੱਤੀ ਆ ਹਾਂ ਕਰਵਾ ਕੇ ਦਿੱਤੀ ਆ ਪਤਾ ਲੱਗਿਆ ਸੀਗਾ ਇਹ ਸਰਚ ਰੂਟ ਆਪ ਜਿੱਦਾਂ ਸਾਡੇ ਹਨਾ ਇੱਕ ਰਹੀਲੂ ਭਾਜੀ ਇੱਥੇ ਆਪਣੇ ਉਹ ਵੀ ਉਹਨਾਂ ਨਾਲ ਤੁਹਾਨੂੰ ਮਿਲਾਉਂਗਾ ਬਹੁਤ ਵਧੀਆ ਲੈਵਲ ਤੇ ਗਏ ਆ ਇੰਡੀਆ ਲੈਵਲ ਤੇ ਪਦਮ ਭੂਸ਼ਣ ਮਿਲਿਆ ਹੋਇਆ ਉਹਨਾਂ ਨੂੰ ਤੇ ਉਹ ਭਾਜੀ ਸੀਗੇ ਸਾਡੇ ਉਹਨਾਂ ਨੇ ਮੈਨੂੰ ਦੱਸਿਆ ਸੀ ਉਹ ਜਿੱਦਾਂ ਮੈਂ ਤਾਂ ਫਿਰ ਵੀ ਫੌੜੀਆਂ ਨਾਲ ਤੁਰਦਾ ਨਾ ਉਹ ਵੀਲ ਚੇਅਰ ਤੇ ਆਏ ਮੈਨੂੰ ਜਦੋਂ ਪਹਿਲੀ ਵਾਰ ਕਿਸੇ ਨੇ ਮਿਲਾਇਆ ਤੇ ਭਾਜੀ ਆਇਆ ਗੱਡੀ ਭਾਜੀ ਕੋਲ ਸੀਗੀ ਇੰਡੀਗੋ ਅੱਛਾ ਅਸੀਂ ਬੈਠੇ ਤੇ ਭਾਜੀ ਨੇ ਗੱਡੀ ਲਾਤੀ ਕੋਲ ਆ ਕੇ ਮੈਨੂੰ ਕਹਿੰਦੇ ਭਾਜੀ ਹੁਣੀ ਆ ਗਏ ਮੈਂ ਕਿਹਾ ਸ਼ਹਿਰ ਤੇ ਬੈਠੇ ਹੋਣੇ ਆ ਅੱਛਾ ਭਾਈ ਡਰਾਈਵਰ ਸੀਟ ਤੇ ਭਾਜੀ ਡਰਾਈਵਰ ਸੀਟ ਤੋਂ ਉਤਰਿਆ ਮੁੰਡੇ ਨੇ ਪਿੱਛੋਂ ਵੀਲ ਚੇਅਰ ਕੱਢੀ ਤੇ ਵੀਲ ਚੇਅਰ ਤੇ ਲੈ ਗਿਆ ਮੈਂ ਦੇਖਦਾ ਰਹਿ ਗਿਆ ਵੀ ਵੀਲ ਚੇਅਰ ਤੇ ਮੈਂ ਕਿਹਾ ਭਾਜੀ ਯਾਰ ਤੂੰ ਕਿੱਦਾਂ ਚਲਾਈ ਜਾਂਦਾ ਜਿੱਦਾਂ ਮੈਨੂੰ ਲੋਕੀ ਮਿਲਦੇ ਆ ਮੈਂ ਕਿਹਾ ਭਾਜੀ ਉਹ ਕਹਿੰਦਾ ਕੋਈ ਗੱਲ ਨਹੀਂ ਡਰਨਾ ਤੂੰ ਬੜੀ ਵਧੀਆ ਚਲਾਉਣੀ ਇਹ ਗੱਲਾਂ ਤੈਨੂੰ ਲੋਕਾਂ ਨੇ ਪੁੱਛਣੀਆਂ ਮੈਂ ਨਹੀਂ ਯਾਰ ਭਾਜੀ ਮੈਂ ਕਿਹਾ ਮੈਂ ਚਲਾਈ ਨਹੀਂ ਸਕਦਾ ਯਾਰ ਗੱਡੀ ਤੂੰ ਇੱਕਦਮ ਹੀ ਇੱਥੇ ਲਿਆ ਕੇ ਬ੍ਰੇਕ ਵੀ ਮਾਰਤੀ ਮੇਰੇ ਕੋਲ ਵੀ ਪੂਰੀ ਬ੍ਰੇਕ ਕੋਲ ਮਾਰੀ ਹਾਂ ਮੈਂ ਕਿਹਾ ਯਾਰ ਤੂੰ ਕਿੱਦਾਂ ਮਾਰਦੀ ਕਹਿੰਦਾ ਤੂੰ ਦੇਖੀ ਇਹੀ ਗੱਲਾਂ ਤੈਨੂੰ ਬਾਅਦ ਚੋਂ ਕਰਿਆ ਕਰਨੀਆਂ ਅੱਜ ਉਹੀ ਭਾਜੀ ਦੀਆਂ ਗੱਲਾਂ ਸੱਚ ਹੋ ਗਈਆਂ ਨੇ ਰੋਜ਼ ਹੁੰਦੀਆਂ ਨੇ ਹਾਂ ਰੋਜ਼ ਕਈ ਵਾਰ ਹੁੰਦੀਆਂ ਜਦੋਂ ਕਿਤੇ ਜਾਈਦਾ ਵਿਆਹ ਸ਼ਾਦੀ ਤੇ ਜਾਂ ਆਪਣੇ ਆਪਾਂ ਹੁਣ ਚਲੋ ਆਪਣੇ ਏਰੀਏ 'ਚ ਤਾਂ ਸਾਰੇ ਜਾਣਦੇ ਹੀ ਆ ਜੇ ਕਿਤੇ ਬਾਹਰਲੇ ਏਰੀਏ 'ਚ ਜਾਂਦੇ ਉਹ ਲੋਕੀ ਦੇਖਦੇ ਰਹਿ ਜਾਂਦੇ ਆ ਕਿ ਬੰਦਾ ਪਹਿਲੀ ਵਾਰੀ ਇਦਾਂ ਰਿਐਕਸ਼ਨ ਹੁੰਦਾ ਹਾਂ ਉਹ ਜਦੋਂ ਦੇਖਦਾ ਯਾਰ ਭਾਜੀ ਤੂੰ ਗੱਡੀ ਚਲਾਉਣਾ ਕਿੱਦਾਂ ਇੱਕ ਮਿੰਟ ਦਿਖਾਈ ਇੱਕ ਮਿੰਟ ਦਿਖਾਈ ਸਾਰੇ ਇਹੀ ਗੱਲਾਂ ਕਰਦੇ ਹਾਂ ਅੰਦਰ ਵੜ ਕੇ ਦੇਖਦੇ ਆ ਵੀ ਕਿੱਦਾਂ ਯਾਰ ਚਲਾਈ ਜਾਂਦਾ ਤੂੰ ਕੋਈ ਜਿੱਦਾਂ ਹੁਣ ਕਿਸੇ ਨੂੰ ਕਈਆਂ ਨੂੰ ਪਤਾ ਨਹੀਂ ਹੁੰਦਾ ਜਿੱਦਾਂ ਆਪਾਂ ਇੱਥੋਂ ਚੱਲਦੀ ਗੱਡੀ 'ਚ ਬਿਠਾ ਲੈਣਾ ਉਹ ਪਿੱਛੇ ਬੈਠਾ ਦੇਖਦਾ ਰਹਿੰਦਾ ਵੀ ਇਹ ਬੰਦਾ ਕੀ ਕਰੀ ਜਾਂਦਾ ਕੀ ਜਾਂਦਾ ਹੈ ਇਹ ਹੁਣ ਮੈਂ ਤੇਲ ਪਵਾ ਗਿਆ ਤੇਲ ਪਵਾਉਣ ਗਿਆ ਅਗਲਾ ਕਹਿੰਦਾ ਯਾਰ ਆਹ ਕੀ ਯੰਤਰ ਜਿਹਾ ਲਾਇਆ ਨਾਲ ਉਹ ਦੇ ਵੀ ਆਹ ਚੀਜ਼ਾਂ ਕੀ ਲਾਈਆਂ ਯਾਰ ਤੁਸੀਂ ਨਾਲ ਕਿ ਮਤਲਬ ਜੋ ਕੰਮ ਬਈ ਤੁਸੀਂ ਨੋਰਮਲੀ ਕਰ ਸਕਦੇ ਜਾਂ ਤੁਸੀਂ ਨਹੀਂ ਵੀ ਕਰ ਸਕਦੇ ਨਾ ਹਾਂ ਕਿ ਮੈਂ ਸਾਰੇ ਕਰ ਸਕਦਾ ਇਹ ਚੀਜ਼ ਮੈਂ ਤੁਹਾਨੂੰ ਇਹ ਦੱਸਦਾ ਵੀ ਕੋਈ ਵੀ ਕੰਮ ਆ ਕੋਈ ਵੀ ਕੰਮ ਹਰ ਇੱਕ ਬੰਦਾ ਕਰ ਸਕਦਾ ਆ ਆਪਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਸੀ ਯਾਰ ਬਈ ਨਹੀਂ ਇਹ ਮੇਰੇ ਤੋਂ ਹੋਣਾ ਨਹੀਂ ਕਦੇ ਵੀ ਇਹ ਨੈਗੇਟਿਵ ਪੁਆਇੰਟ ਨਾ ਰੱਖੋ ਕੋਈ ਵੀ ਕੰਮ ਆ
करो जरूर, चाहे हो ना हो कोशिश तो करो। मैं कहना भी कोशिश करनी चाहिए बंदे। ऐ भी होया कई बार कि यार आ एक बार नहीं होया तो दूजी बार। हाँ दूजी बार तीजी बार। सही गल, मैं तुहानू दसदा ये मैं गड्डी ले ली। हाँ। गड्डी ले ली तो चलो पहला तो पता ही नहीं इदा गड्डी गुड्डी बारे। हाँ। ये चीज हले लानी सी मुंडे ने। अच्छा। आया नहीं। हाँ। दो दिन गड्डी घरे खड़ी रही मेरे, है ना होर तरह हुई जाए यार नवी ली है चलानी कि चलानी कि मैं तुम दसदा मैं अपना ही जगाड़ जहा बना के ना गड्डी तोड़ के जिम तक लै गया। कोई भी काम बड़ा छोटा नहीं हुंदा। हाँ। करके जरूर देखो मेरा भरा, है ना जरूर करके जरूर देखो। वीडियो सारी बन गई फिर भी बई किसरा लग गया जो बंदा आ गए टाइम पैसे सब कुछ भुल जाता जो कि यार आने ना कि कई बार ऐ होंगे बंदे बुला यार फिर ऐ लगता कि यार टाइम जो खराब करने वाला काम हो गया। पर ऐत की ऐ होया कि यार कि कोई नवी चीज देखने को मिली। मैं भाई तुहानू एक गल कहना भी मैं तुहानू ना नंबर उन्हां दा एड्रैस दसूंगा वो भी वीडियो च मैनशन कर दिओ भी जे किसे बंदे ने अपने भरा ने है ना हैंडीकैप ने कोई भी इनफॉर्मेशन लैनी मेरे तो पुछ सकदा आ किसे तरह की भी जे कोई मेरा भरा हैंडीकैप दा वो मेरी वीडियो देखूगा वो मेरे नाल जरूर कॉन्टैक्ट करे मैं पूरी हैल्प करूँगा उन्हां दी उन्हां नू आपां ट्रेनिंग पूरी दूंगा मैं फ्री ट्रेनिंग दूंगा जे कोई मेरा भरा हैंडीकैप गड्डी किवें चलाउणी आ मैं जिम दी ट्रेनिंग पूरी फ्री दूंगा ऑनलाइन दूंगा घरे बैठे नूं मैं अपने भरा नूं उसनूं फ्री ट्रेनिंग दूंगा ऑनलाइन जे कोई हैंडीकैप भरा मेरे नाल कॉन्टैक्ट करूगा वीडियो देख के आपां पूरी हैल्प करांगे उन्हां दी। हाँ। ठीक ने उन्हां नूं भी आपां शेयर बनावांगे यार वे कोई उन्हां नूं कह नहीं सके भी हाय यार बंदा इत्थे बैठा यार है ना कोई कहवे ना उन्हां नूं सगो वो लखां दे काम आवे ये ना कहे यार नहीं यार ये बंदा यार तरस करके कोई पैसे दे दे ये चीज ना साडे ना कोई करे यार अखां 'च जदों कोई तरस देखदे आ नहीं वो नहीं मेरी चीज बड़ी बैड आउंदी बैड मैं तुहानूं दसदा अज है ना मैं तुम एक गल होर दसदा मैं ना ये बूट पाए कैलीपर पाए इन्ना खड़दा मैं उस तो पहला ना मैं खेडदा सीगा निक्का हुंदा खेडदा सीगा तो मैनू है ना बंदा गड्डी रुकी उतर के मैनू पैसे फड़ाउण लग पिया 100 रुपया मैं खेडदा सीगा उहनू लगा भी खरिया मेरी मैरिज हुई आ मेरी वाइफ आ बड़ी वधिया है ना जाने के तुरदे आ बड़ा वधिया ए वो हुंदा मैं तुहानू दसदा मेरी रिश्तेदारी दे विच भी लोकां ने इदां दीआं गल्लां कीतीआं कहिंदे मेरा विआह दा वैसे कार्ड देण गए कहिंदे वो कुड़ी तुरदी है पहला उन्हें यही पुछया कुड़ी तुरदी है भी दसो यार है ना भी ये चीज कहनी नहीं चाहिए सी उन्हां नूं उन्हां नूं मैं कार्ड देण गए उत्थे बैठिआं ने कहा कहिंदे कुड़ी तुरदी है गांह चार पांच होर बैठे सी उन्हां नूं भी दस्सिआ भी साडे मुंडे दा विआह आ कुड़ी तुरदी मिल गई इहनूं इन्ने हैरान पिंड च भी कईआं ने गल्लां कीतीआं भी कुड़ी तुरदी मिल गई इहनूं है ना इन्नी जाने कि नफरत इदां दी भरी आ साडे अपनी मेहनत ना गवाई आ सवेर नूं जदों आई दा ना मैं कहना पता नहीं किन्ने के जने आपां नूं टक्कर दे भाई धारे पैसे दे दे भाई इन्ने दे दे है ना आपां कईआं दी हैल्प कीती भी आ ठीक आ ਆਪਾਂ ਜਿੰਨੇ ਜੋਗੇ ਹੋਏ ਆਪਾਂ ਕੀਤੀ ਵੀ ਆ ਇਹ ਨਹੀਂ ਆਪਾਂ ਕਿਸੇ ਮੇਰੇ ਹੱਥ ਅੱਡੇ ਆ ਨਾ ਪਰ ਇਦਾਂ ਦੀਆਂ ਗੱਲਾਂ ਕਿਸੇ ਨੂੰ ਕਰਨੀਆਂ ਨਹੀਂ ਚਾਹੀਦੀਆਂ ਇਹ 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 ਚੀਜ਼ਾਂ ਮੈਨੂੰ ਹੋਰ ਤਰ੍ਹਾਂ ਲੱਗੀਆਂ ਵੀ ਜਦੋਂ ਕਹਿੰਦੇ ਯਾਰ ਤੇਰਾ ਵਿਆਹ ਹੋ ਗਿਆ ਇੱਦਾਂ ਹੋ ਗਿਆ ਨਾ ਇਹ ਚੀਜ਼ਾਂ ਗਲਤ ਥੋੜੀਆਂ ਜੀ ਕਿਉਂ ਯਾਰ ਅਸੀਂ
ਅਸੀਂ ਕਿਸੇ ਦੇ ਕਿਹੜਾ ਹੈ ਨਾ, ਇਹ ਤਾਂ ਰੱਬ ਦੇ ਰੰਗ ਆ। ਕੱਲ੍ਹ ਨੂੰ ਕਿਸੇ ਮੇਰੀ ਇੱਕ ਮੇਰੀ ਵਾਈਫ ਦੀ ਗੱਲ ਸੁਣੋ, ਉਹਨਾਂ ਨੇ ਹੈ ਨਾ ਜਦੋਂ ਕਿਹਾ ਸੀ ਉਦੋਂ ਗੱਲ ਹੋਈ ਸੀ, ਚਲੋ ਮੇਰੇ ਸਹੁਰੇ ਪਰਿਵਾਰ 'ਚ ਕਹਿੰਦੇ ਵੀ ਮੁੰਡਾ ਤੁਰਦਾ ਨਹੀਂ ਇੱਦਾਂ ਉੱਦਾਂ, ਉਹ ਮੇਰੀ ਵਾਈਫ ਨੇ ਇੱਕ ਗੱਲ ਕਹੀ, ਕਹਿੰਦੀ ਮੰਮੀ ਜੇ ਮੇਰਾ ਕੱਲ੍ਹ ਨੂੰ ਘਰ ਵਾਲੇ ਨੂੰ ਕੁਛ ਹੋ ਗਿਆ ਫਿਰ ਮੈਂ ਉਹਨੂੰ ਛੱਡ ਕੇ ਆ ਜੂੰਗੀ, ਹੈ ਨਾ। ਕਹਿੰਦੀ ਤੁਸੀਂ ਦੱਸੋ ਵੀ ਮੁੰਡਾ ਮਿਹਨਤ ਨਹੀਂ ਕਰਦਾ, ਹੈ ਨਾ। ਉਹਨੇ ਇੱਕ ਗੱਲ ਕਹੀ, ਕਹਿੰਦੀ ਵੀ ਮੁੰਡਾ ਦੱਸੋ ਕੀ ਘਾਟ ਆ, ਕਿਹੜੀ ਚੀਜ਼ ਦੀ ਕਮੀ ਆ ਉਹਦੇ ਕੋਲ, ਕਿਹੜਾ ਕੰਮ ਨਹੀਂ ਕਰ ਸਕਦਾ, ਹੈ ਨਾ, ਤੁਸੀਂ ਦੱਸੋ। ਕਹਿੰਦੀ ਜਿਹੜਾ ਕੰਮ ਨਹੀਂ ਕਰ ਸਕਦਾ ਉਹ ਵੀ ਕਰਦਾ ਉਹ, ਹੈ ਨਾ, ਫਿਰ ਤੁਸੀਂ ਦੱਸੋ। ਫਿਰ ਉਹ ਘਰਦੇ ਕਹਿੰਦੇ ਚਲੋ ਠੀਕ ਆ ਵੀ ਤੈਨੂੰ ਸਹੀ ਆ, ਤੂੰ ਖੁਸ਼ ਚਾਹੀਦੀ, ਹੈ ਨਾ। ਫਿਰ ਸਾਡੀ ਮੈਰਿਜ ਹੋਈ, ਵਧੀਆ ਲਾਈਫ ਚੱਲਦੀ ਸਾਡੀ, ਐਵੇਂ ਗਈ ਹੈ, ਕਹਿ ਸਕਦੇ ਆ ਜ਼ਿੰਦਗੀ ਜਿੰਦਾਬਾਦ, ਜ਼ਿੰਦਗੀ ਜਿੰਦਾਬਾਦ ਆ। ਇਦਾਂ ਨਹੀਂ ਕਰਨਾ ਚਾਹੀਦਾ ਵੀ ਹਾਂ, ਹੱਥ ਮੈਂ ਕਹਿੰਦਾ ਵੀ ਆਪਣਾ ਹੌਸਲਾ ਨਹੀਂ ਛੱਡਣਾ ਚਾਹੀਦਾ, ਹਾਂ, ਹੈ ਨਾ। ਤੇ ਬਾਕੀ ਆਸ ਕਰਦੇ ਮਿੱਤਰੋ ਹੁਣ ਹੌਸਲੇ ਛੱਡਣ ਵਾਲੀਆਂ ਗੱਲਾਂ ਸਾਰੀਆਂ ਮੁੱਕ ਗਈਆਂ ਹੈ, ਸਾਰਾ ਕੁਛ ਸੁਣ ਕੇ ਤਾਂ। ਤੇ ਬਾਕੀ ਆਸ ਕਰਦੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ, ਤੇ ਤੁਹਾਨੂੰ ਵੀ ਬਾਈ ਜੀ ਸਾਡੇ ਨਾਲ ਗੱਲਾਂ ਬਾਤਾਂ ਕਰਕੇ ਵਧੀਆ ਲੱਗਿਆ, ਬਹੁਤ ਬਹੁਤ ਵਧੀਆ ਲੱਗਾ, ਤੁਸੀਂ ਆਏ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੇ ਸਮਾਂ ਦੇਣ ਲਈ ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਸ਼ਾਰਟ ਲੈਂਦੇ ਹੁਣ ਜਿੰਮ ਵਾਲੇ, ਚਲੋ।